हेलो। कौन करे सारे बराबर देखो ही किसी को कौन चला रही है कौन मम्मी को 2 घंटे हो गए पापा लगातार फोन चला रही है मैं भी और मैं हेलो। हाँ जी बच्ची, आवाज़ आ रही है? जिगर आवाज़ सारे नू क्लियर आ रही है तो प्लीज़ एक बारी कमेंट सेक्शन च रिप्लाई कर दो। तो ठीक, पिंटू कंबोज। हेलो। हाँ जी बच्चे, जेकर किसी कोई प्रॉब्लम आ रही है तो कमेंट करके या मैनू मैसेज करके दस दो, मतलब जे आवाज़ आ रही है सही तो फिर आप शुरू कर दें। हाँ जी, आवाज़ क्लियर है सारे नू? जी विनोद कुमार जी, प्रियंका अरोड़ा जी। संदीप कुमार जी, सुनील कुमार जी, स्वागत है सारे का। बस 2-4 मिनट वेट शुरू कर दें। तां अज आपां जिहड़ा है नवां बैच स्टार्ट कर लेंगे ETT दा, जिहदे च तुहानूं साइंस करवाई जाएगी। मतलब आपां शुरुआत करदे हां साइंस तों। बस लिंक नूं वध तों वध शेयर कर दो। तां सब तों पहलां आपां जिहड़ा टेस्ट दी स्ट्रैटजी, मतलब आपां सब तो पहला शेड्यूल डिसाइड करांगे। मतलब आपां पहला सिलेबस नू एनालाइज करदे हां। जी दीप कंबोज जी, स्वागत है तुहाडा भी। तो जे आपां नज़र मारीे साइंस के सिलेबस से, तां अपने कोल साइंस दे विच टोटल जिहड़ा हैगा
बस 2-4 मिनट रुको, आप शुरू करते हैं। ਤਾਂ ਆਪਣੇ ਕੋਲ ਆਪਾਂ ਈਡੀਟੀ ਕੈਡਰ ਦੀ ਜਿਹੜੀ ਸਾਇੰਸ ਹੈ ਉਹ ਡਿਸਕਸ ਕਰਾਂਗੇ। ਠੀਕ ਹੈ, ਇਹਦੇ ਵਿੱਚ ਆਪਣੇ ਕੋਲ ਜਿਹੜਾ ਜਨਰਲ ਸਾਇੰਸ ਵਾਲਾ ਟੋਪਿਕ ਹੈ ਇਹਦੇ ਵਿੱਚ ਆਪਣੇ ਕੋਲ 9th ਅਤੇ 10th, 9th ਅਤੇ 10th ਦਾ ਜਿਹੜਾ ਆਪਣੇ ਕੋਲ ਸਿਲੇਬਸ ਹੈ ਉਹ ਡਿਸਕਸ ਕਰਾਂਗੇ ਆਪਾਂ। ਥੋੜ੍ਹਾ ਨੈਟਵਰਕ ਦਾ ਇਸ਼ੂ ਹੈ, ਹੁਣ ਰਿਜ਼ੋਲਵ ਹੋ ਗਿਆ। ਤਾਂ ਹੁਣ ਆਪਾਂ ਇਹਦੇ ਵਿੱਚ ਜਿਹੜੇ ਡੇਲੀ ਹੈ ਈਡੀਟੀ ਕੈਡਰ ਦੀ ਜਿਹੜੀ ਸਾਇੰਸ ਹੈ, ਮਤਲਬ ਆਪਣੇ ਕੋਲ 1 month ਦਾ ਸਿਲੇਬਸ ਹੈ। ਜੇਕਰ 1 month ਰੈਗੂਲਰ ਕਲਾਸ ਲੱਗੀ ਤਾਂ ਤੁਹਾਡਾ ਰਿਸਪੋਂਸ ਸਹੀ ਰਿਹਾ, ਆਪਾਂ ਵਿਦ ਇਨ 1 month ਸਿਲੇਬਸ ਕੰਪਲੀਟ ਕਰ ਲਵਾਂਗੇ ਅਤੇ ਉਸ ਤੋਂ ਬਾਅਦ ਆਪਣੇ ਕੋਲ ਰਿਵੀਜ਼ਨ ਹੋਏਗੀ। ਠੀਕ ਹੈ, ਇਹਦੇ ਵਿੱਚ ਆਪਣੇ ਕੋਲ 9th ਕਲਾਸ ਦੀ ਜਿਹੜੀ ਸਾਇੰਸ ਹੈ ਉਹਦੇ ਕੋਲ ਆਪਣੇ ਕੋਲ ਸਭ ਤੋਂ ਸਕੋਰਿੰਗ ਜਿਹੜਾ ਸਬਜੈਕਟ ਹੁੰਦਾ ਹੈ ਪੇਪਰ ਦੇ ਵਿੱਚ, ਇੱਕ ਮੈਥਸ ਹੁੰਦਾ ਅਤੇ ਇੱਕ ਸਾਇੰਸ ਹੁੰਦਾ ਹੈ। ਮਤਲਬ ਮੈਥਸ ਦੇ ਵੀ ਆਪਣੇ ਕੋਲ ਜਿਹੜੇ ਨੇ 20 marks ਹੁੰਦੇ ਨੇ ਅਤੇ ਸਾਇੰਸ ਦੇ ਵੀ ਆਪਣੇ ਕੋਲ 20 marks ਹੁੰਦੇ ਨੇ। ਤਾਂ ਇਹਦੇ ਵਿੱਚ ਆਪਾਂ ਜਿਹੜਾ ਸਟਾਰਟਿੰਗ ਕਰਾਂਗੇ ਤਾਂ ਇਹਦੇ ਵਿੱਚ ਆਪਣੇ ਕੋਲ ਕੁਝ ਚੈਪਟਰ ਜਿਹੜੇ ਨੇ ਉਹ 9th ਦੇ ਨੇ ਅਤੇ ਕੁਝ ਆਪਣੇ ਕੋਲ ਮਤਲਬ 9th ਅਤੇ 10th ਦਾ ਲਗਭਗ ਕੰਪਲੀਟ ਸਿਲੇਬਸ ਹੈ। ਤਾਂ ਇਹਦੇ ਵਿੱਚ ਆਪਣੇ ਕੋਲ ਆਪਾਂ ਜਿਹੜਾ ਅੱਜ ਹੈ ਉਹ ਸਟਾਰਟ ਕਰਾਂਗੇ ਮੈਟਰ ਇਨ ਆਰ ਸਰਾਊਂਡਿੰਗ। ਇਹਦੇ ਵਿੱਚ ਕੀ ਹੈ, ਮਤਲਬ ਕੁਝ ਸਾਇੰਸ ਦੇ ਵਿੱਚ ਜਿਵੇਂ ਆਪਾਂ ਨੂੰ ਪਤਾ ਹੈ 3 ਅੱਗੇ ਪਾਰਟ ਹੋਣਗੇ, ਕੁਝ ਫਿਜ਼ਿਕਸ ਦਾ ਪਾਰਟ ਹੈ, ਠੀਕ ਹੈ, ਕੁਝ ਪਾਰਟ ਕੈਮਿਸਟਰੀ ਦਾ ਹੈ ਅਤੇ ਕੁਝ ਪਾਰਟ ਬਾਇਓਲੋਜੀ ਹੈ ਅਤੇ EVS ਵਾਲਾ ਜਿਹੜਾ 2 chapter ਹੋਣਗੇ 3 ਉਹ ਇਹਦੇ ਵਿੱਚ ਕਵਰ ਅਪ ਹੋ ਜਾਣਗੇ। ਹਾਂਜੀ, ਸਾਰਿਆਂ ਨੂੰ ਆਵਾਜ਼ ਸਾਫ਼ ਸੁਣਾਈ ਦੇ ਰਹੀ ਹੈ? ਜੇ ਕਿਸੇ ਨੂੰ ਕੋਈ ਵੀ ਕੁਐਰੀ ਹੋਏ ਜਾਂ ਕੋਈ ਵੀ ਦਿੱਕਤ ਹੋਏ ਤਾਂ ਤੁਸੀਂ ਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ।
जी मुस्कान कंबोज, हैलो जी। तो ये आप जी स्टार्टिंग करनी है, अपना स्टार्टिंग मतलब हूँ हों इवें है, मतलब आपको पता होंगे ईटी विच मोस्टली बच्चे जोड़े ने साइंस बैकग्राउंड के नहीं होंगे, तो मतलब स्पैशली जोड़ा ये बैच है उन्होंने वास्ते है, मतलब डेली आप जोड़ा काम है चाहे थोड़ा कराया करा बट उन्ना को कराया करा जिन्ना को थानू समझ आ सके, ठीक है। तो जो कुछ आप डिस्कस कराया करा उस चीज़ के जोड़े उस टॉपिक के जोड़े नोट्स ने वह थानू ग्रुप च मिल जाया करेंगे, ठीक है। ग्रुप में सारे तुसी आलमोस्ट ज्वाइन हो, तो किसी तरह की कोई थानू दिक्कत आती तो तुसी ग्रुप में मैसेज करके कन्फर्म कर, मतलब कोई भी दिक्कत आती तो तुसी उत्थे कन्फर्म कर सकते जी। तो ये अपने कोल कुछ पोर्शन जिवें अपने कोल मोशन चैप्टर है, फोर्स है, ग्रेविटेशन वर्क, साउंड, लाइट, इलैक्ट्रिसिटी, मैगनेटिज्म, ये जिहड़े सारे आह मैगनेटिज्म तक चैप्टर ने, यह सारा फिजिक्स का पार्ट है, ठीक है। तो जो आप फिजिक्स करते हैं तो फिजिक्स के आपको कैलकुलेशन वगैरह वाला पोर्शन करना पैंता, तो उस फिजिक्स के न्यूमेरिकल्स भी आने ही आने। एक चीज़ होर जी आप डिस्कस करा वह है अपने प्रीवियस ईयर पेपर, मतलब आप प्रीवियस ईयर पेपर न ध्यान में रख के तो अपनी जी तैयारी है उस हिसाब न करा जी। किसी कोई डाउट हो किसी तरह की कोई क्वेरी हो कुछ भी पूछना चाहता हो कमेंट करके पूछ सकते या ग्रुप में मैसेज कर दो, मतलब मैं नाल दी नाल सीन करके रिप्लाई करा। तो अपना जोड़ा कोर्स है विद इन वन मंथ कंप्लीट हो जाएगा। चलो अज थोड़ा जहा बेसिक शुरू करते हैं। तो मेरा नाम मनप्रीत कुमार है, नंबर सामने स्क्रीन पर लिखे, किसी कोई क्वेरी हो या कोई भी दिक्कत हो तुसी कॉल या मैसेज करके पूछ सकते हो। तो चलो हम आप ज़्यादा टाइम वेस्ट नहीं करते, थोड़ा बेसिक बेसिक शुरू करते हैं। तो एक टाइमिंग दा मतलब यही सैट है या इस तो पहला या बाद दे, मतलब टाइमिंग दे बारे आप जो हमने डिस्कशन हो सकती हुई तो जरूर, नहीं तो फिर आप ग्रुप पे डिस्कस कर लेंगे। ठीक है जी। तो सब तो पहला आप जिहड़ा चैप्टर करना है वह शुरू करते हैं, थोड़ा मतलब जिदे विच अपने को काफ़ी कुछ बेसिक दियां गल्लां ने। तो अपना जिहड़ा फर्स्ट चैप्टर है जिहड़ा आपां करना है साइंस दे विच, आपां साइंस दे विच जिहड़ा पोर्शन स्टार्ट करिया ओह केमिस्ट्री वाला पोर्शन स्टार्ट करिया, ठीक है। केमिस्ट्री मतलब रसायनिक विज्ञान। ठीक है जी। तो शुरू करते हैं आपां हौली हौली, थोड़ा थोड़ा बेसिक तो करना शुरू करांगे ताजो अपनी कंप्लीट सब्जेक्ट नाल अंडरस्टैंडिंग हो सके।
ਕਿਸੇ ਵੀ ਸਬਜੈਕਟ ਨੂੰ ਕਰਨ ਦਾ ਤਰੀਕਾ ਇਹ ਹੁੰਦਾ ਉਹਦੇ ਬੇਸਿਕ ਤੋਂ ਸਟਾਰਟ ਕਰੋ, ਜਿੰਨਾ ਕਿਸੇ ਵੀ ਸਬਜੈਕਟ ਦਾ ਤੁਹਾਨੂੰ ਬੇਸਿਕ ਜ਼ਿਆਦਾ ਵਧੀਆ ਪਤਾ ਹੋਏਗਾ ਉਨਾ ਜ਼ਿਆਦਾ ਤੁਹਾਡੀ ਉਸ ਸਬਜੈਕਟ 'ਤੇ ਪਕੜ ਹੋਏਗੀ, ਠੀਕ ਹੈ। ਅਤੇ ਜਿੰਨੀ ਜ਼ਿਆਦਾ ਪਕੜ ਹੋਏਗੀ ਕੁਸ਼ਚਨਸ ਉਨੇ ਇਫੈਕਟਿਵਲੀ ਕਰ ਪਾਵਾਂਗੇ, ਠੀਕ ਹੈ ਜੀ। ਤਾਂ ਚਲੋ ਸ਼ੁਰੂ ਕਰਦੇ ਹਾਂ। ਤਾਂ ਆਪਣਾ ਟੌਪਿਕ ਹੈ ਮੈਟਰ ਇਨ ਆਰ ਸਰਾਊਂਡਿੰਗ, ਆਪਣਾ ਚੈਪਟਰ ਦਾ ਨਾਮ ਹੈ ਮੈਟਰ ਇਨ ਆਰ ਸਰਾਊਂਡਿੰਗ, ਠੀਕ ਹੈ। ਮੈਟਰ ਮਤਲਬ ਸਾਡੇ ਆਲੇ ਦੁਆਲੇ ਦੇ ਪਦਾਰਥ, ਠੀਕ ਹੈ ਜੀ। ਤਾਂ ਜਦੋਂ ਆਪਾਂ ਆਪਦੇ ਸਰਾਊਂਡਿੰਗ ਦੇ ਵਿੱਚ ਵੇਖਦੇ ਹਾਂ ਤਾਂ ਆਪਾਂ ਨੂੰ ਕਈ ਤਰ੍ਹਾਂ ਦੀਆਂ ਚੀਜ਼ਾਂ ਵਿਖਦੀਆਂ ਨੇ, ਕਈ ਤਰ੍ਹਾਂ ਦੇ ਓਬਜੈਕਟ ਹੁੰਦੇ ਨੇ, ਅਲੱਗ ਅਲੱਗ ਸਟੇਟ 'ਚ ਹੁੰਦੇ ਨੇ, ਉਹਨਾਂ ਦਾ ਸਾਰਾ ਜਿਹੜਾ ਸਿਸਟਮ ਹੈ ਉਹ ਅਲੱਗ ਅਲੱਗ ਹੁੰਦਾ, ਠੀਕ ਹੈ। ਤਾਂ ਅੱਜ ਆਪਾਂ ਉਹਨਾਂ ਤੋਂ ਮਤਲਬ ਆਪਣੇ ਸਰਾਊਂਡਿੰਗ ਤੋਂ ਪੜ੍ਹਨਾ ਸ਼ੁਰੂ ਕਰਦੇ ਹਾਂ। ਤਾਂ ਆਪਣਾ ਚੈਪਟਰ ਹੈ ਮੈਟਰ ਇਨ ਆਰ ਸਰਾਊਂਡਿੰਗ, ਠੀਕ ਹੈ। ਤਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਮੈਟਰ ਕੀ ਚੀਜ਼ ਹੁੰਦੀ ਹੈ, ਵਟ ਇਜ਼ ਮੈਟਰ, ਉਹ ਕਿਹੜੀ ਚੀਜ਼ ਹੈ ਜਿਹਨੂੰ ਆਪਾਂ ਮੈਟਰ ਕਹਿੰਦੇ ਹਾਂ। ਆਪਣਾ ਕੁਐਸਚਨ ਹੈ ਵਟ ਇਜ਼ ਮੈਟਰ। ਤਾਂ ਜੇ ਆਪਾਂ ਗੱਲ ਕਰੀਏ ਮੈਟਰ ਦੀ ਡੈਫੀਨੇਸ਼ਨ ਦੀ, ਤਾਂ ਅਕੋਰਡਿੰਗ ਟੂ ਡੈਫੀਨੇਸ਼ਨ ਮਤਲਬ ਬੁੱਕਸ ਵਿੱਚ ਜਿਵੇਂ ਮੈਨਸ਼ਨ ਕਰਿਆ ਹੁੰਦਾ ਜਾਂ ਜੋ ਆਪਾਂ ਚੀਜ਼ ਪੜ੍ਹੀ ਹੁੰਦੀ ਹੈ, ਐਨੀਥਿੰਗ ਵਿੱਚ ਅਰਾਊਂਡ ਅਸ ਹੈਵ ਸਮ ਮਾਸ ਐਂਡ ਓਕੂਪਾਈ ਸਮ ਸਪੇਸ, ਉਹ ਕੋਈ ਵੀ ਚੀਜ਼ ਜਿਹਦਾ ਕੁਝ ਨਾ ਕੁਝ ਮਾਸ ਹੈ ਅਤੇ ਉਹਨੇ ਕੁਝ ਨਾ ਕੁਝ ਸਪੇਸ ਓਕੂਪਾਈ ਕਰਿਆ, ਤਾਂ ਉਹਨੂੰ ਆਪਾਂ ਕੀ ਕਹਿ ਦਿੰਦੇ ਹਾਂ, ਇਹ ਆਪਣੇ ਕੋਲ ਕੀ ਹੈ ਮੈਟਰ ਹੈ। ਕੋਈ ਵੀ ਇਹੋ ਜਿਹੀ ਚੀਜ਼ ਜਿਹਦਾ ਕੁਝ ਨਾ ਕੁਝ ਮਾਸ ਹੈ ਅਤੇ ਕੁਝ ਨਾ ਕੁਝ ਜਿਹੜਾ ਉਹਨੇ ਸਪੇਸ ਓਕੂਪਾਈ ਕਰ ਰੱਖਿਆ ਆਪਾਂ ਉਹਨੂੰ ਕਹਿ ਦਿੰਦੇ ਹਾਂ ਮੈਟਰ। ਮਤਲਬ ਪੰਜਾਬੀ ਵਿੱਚ ਆਪਾਂ ਇਵੇਂ ਕਹਿ ਸਕਦੇ ਹਾਂ, ਮਤਲਬ ਜਿੰਨੀਆਂ ਵੀ ਚੀਜ਼ਾਂ ਜਿੰਨੀਆਂ ਵੀ ਵਸਤੂਆਂ ਜਿਹੜੀਆਂ ਆਪਾਂ ਵੇਖਦੇ ਹਾਂ ਜਿਹਨਾਂ ਦਾ ਕੁਝ ਨਾ ਕੁਝ ਬਾਹਰ ਹੁੰਦਾ, ਆਪਣੇ ਸਰਾਊਂਡਿੰਗ ਦੇ ਵਿੱਚ ਕੁਝ ਨਾ ਕੁਝ ਥਾਂ ਘੇਰਦੀਆਂ ਨੇ, ਉਹਨਾਂ ਨੂੰ ਆਪਾਂ ਕੀ ਕਹਿ ਸਕਦੇ ਹਾਂ ਮੈਟਰ। ਮਤਲਬ ਮੈਟਰ ਦਾ ਮਤਲਬ ਹੁੰਦਾ ਪਦਾਰਥ, ਕੋਈ ਵੀ ਚੀਜ਼ ਉਹਨੂੰ ਆਪਾਂ ਕੀ ਕਹਾਂਗੇ, ਉਹ ਆਪਣੇ ਕੋਲ ਕੀ ਹੈ ਮੈਸਿਵ ਓਬਜੈਕਟ ਹੈ। ਮਤਲਬ ਮੈਸਿਵ ਆਪਾਂ ਨੋਰਮਲੀ ਕਹਿ ਦਿੰਦੇ ਆਹ ਓਬਜੈਕਟ ਮੈਸਿਵ, ਮੈਸਿਵ ਮਤਲਬ ਉਹਦਾ ਕੁਝ ਨਾ ਕੁਝ ਮਾਸ ਹੈ ਅਤੇ ਕੁਝ ਨਾ ਕੁਝ ਉਹਨਾਂ ਨੇ ਵੋਲਿਊਮ ਓਕੂਪਾਈ ਕਰ ਰੱਖਿਆ, ਠੀਕ ਹੈ ਜੀ। ਤਾਂ ਉਸ ਚੀਜ਼ ਨੂੰ ਆਪਾਂ ਕਹਿੰਦੇ ਹਾਂ ਮੈਟਰ। ਹੁਣ ਮੈਟਰ ਦੇ ਵਿੱਚ ਜਦੋਂ ਆਪਾਂ ਮੈਟਰ ਦੀਆਂ ਐਗਜ਼ਾਮਪਲ ਦੀ ਗੱਲ ਕਰਦੇ ਹਾਂ, ਤਾਂ ਐਗਜ਼ਾਮਪਲ ਦੇ ਵਿੱਚ ਆਪਣੇ ਸਰਾਊਂਡਿੰਗ ਦੇ ਵਿੱਚ ਜਿੰਨੀਆਂ ਵੀ ਚੀਜ਼ਾਂ, ਮਤਲਬ ਜਿਵੇਂ ਪੈੱਨ ਹੁੰਦਾ, ਪੈਨਸਿਲ ਜਾਂ ਕੋਈ ਵੀ ਹੋਰ ਚੀਜ਼, ਮਤਲਬ ਟੇਬਲ, ਟੇਬਲ ਚੇਅਰ, ਮਤਲਬ ਐਨੀਥਿੰਗ ਅਰਾਊਂਡ ਅਸ, ਆਪਣੇ ਆਲੇ ਦੁਆਲੇ ਕੋਈ ਵੀ ਚੀਜ਼ ਜਿਹੜੀ ਤੁਹਾਨੂੰ ਵਿਖਦੀ ਹੈ ਜਾਂ ਜਿਹੜੀ ਕੁਝ ਨਾ ਕੁਝ ਜਗ੍ਹਾ ਘੇਰਦੀ ਹੈ, ਜਿਹਦਾ ਮਤਲਬ ਕੋਈ ਵੀ ਚੀਜ਼ ਜਿਹਦਾ ਕੁਝ ਨਾ ਕੁਝ ਮਾਸ ਹੋਵੇ, ਹੈਵ ਸਮ ਮਾਸ ਐਂਡ ਓਕੂਪਾਈ ਸਮ ਸਪੇਸ, ਮਤਲਬ ਜਿਹਨੇ ਕੁਝ ਨਾ ਕੁਝ ਸਪੇਸ ਓਕੂਪਾਈ ਕਰਿਆ ਅਤੇ ਜਿਹਦਾ ਕੁਝ ਨਾ ਕੁਝ ਮਾਸ ਹੈਗਾ, ਆਪਾਂ ਉਹਨੂੰ ਕੀ ਕਹਾਂਗੇ ਮੈਟਰ। ਸੁਨੀਲ ਕੰਬੋਜ ਜੀ ਧੰਨਵਾਦ ਐਪਰੀਸੀਏਸ਼ਨ ਵਾਸਤੇ। ਐਕਚੁਲੀ ਮਤਲਬ ਸਾਰਾ ਸਿਸਟਮ ਤੁਹਾਡੇ ਐਪਰੀਸੀਏਸ਼ਨ ਨਾਲ ਹੀ ਚੱਲਣਾ, ਮਤਲਬ ਜਿੰਨਾ ਤੁਹਾਡਾ ਰਿਸਪੋਂਸ ਵਧੀਆ ਹੋਏਗਾ ਉਹਨਾਂ ਮੈਨੂੰ ਪੜ੍ਹਾਉਣ 'ਚ ਮਤਲਬ ਵਧੀਆ ਲੱਗੇਗਾ। ਮਤਲਬ ਜਿੰਨੀ ਮਤਲਬ ਟੀਚਰ ਦੀ ਦੀ ਪੜ੍ਹਾਉਣ ਦੀ ਜਿਹੜੀ ਟੈਂਡੈਂਸੀ ਹੁੰਦੀ ਉਹ ਬੱਚਿਆਂ 'ਤੇ ਡਿਪੈਂਡ ਕਰਦੀ ਹੈ, ਜੇ ਬੱਚੇ ਰਿਸਪੋਂਡ ਵਧੀਆ ਕਰ ਰਹੇ ਹੋ ਤਾਂ ਓਬਵੀਅਸ ਹੀ ਗੱਲ ਹੈ ਟੀਚਰ ਦਾ ਵੀ ਮਨ ਕਰੇਗਾ ਕੁਝ ਬੈਟਰ ਤੋਂ ਬੈਟਰ ਕਰਵਾਇਆ ਜਾਵੇ। ਹਾਂਜੀ, ਤਾਂ ਇਹ ਆਪਾਂ ਪੜ੍ਹਿਆ ਮੈਟਰ ਬਾਰੇ, ਮਤਲਬ ਆਪਣੇ ਅਰਾਊਂਡ ਜਿੰਨੀਆਂ ਵੀ ਚੀਜ਼ਾਂ ਮਤਲਬ ਸਾਰੀਆਂ ਆਪਾਂ ਉਹਨਾਂ ਨੂੰ ਕੀ ਕਹਿੰਦੇ ਹਾਂ ਮੈਟਰ। ਮੈਟਰ ਕਹਿ ਦਿੰਦੇ ਹਾਂ ਆਪਾਂ, ਇਵੇਂ ਵੀ ਕਹਿ ਦਿੰਦੇ ਆਹ ਮਟੀਰੀਅਲ ਓਬਜੈਕਟ ਨੇ, ਆਹ ਸਾਰੇ ਮਟੀਰੀਅਲ ਓਬਜੈਕਟ ਨੇ, ਮਤਲਬ ਐਨੀਥਿੰਗ ਅਰਾਊਂਡ ਅਸ ਵਿੱਚ ਹੈਵ ਸਮ ਮਾਸ ਐਂਡ ਓਕੂਪਾਈ ਸਮ ਸਪੇਸ ਦੈਟ ਇਜ਼ ਨੋਨ ਐਜ ਮੈਟਰ, ਤਾਂ ਉਹਨੂੰ ਆਪਾਂ ਕੀ ਕਹਾਂਗੇ ਮੈਟਰ, ਠੀਕ ਹੈ ਜੀ। ਮੈਟਰ ਦਾ ਮਤਲਬ ਸਮਝ ਆ ਗਿਆ, ਮੈਟਰ ਮਤਲਬ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਪਦਾਰਥ, ਕੋਈ ਵੀ ਚੀਜ਼ ਜਿਹੜੀ ਆਪਣੇ ਸਰਾਊਂਡਿੰਗ ਵਿੱਚ ਹੈ ਅਤੇ ਕੁਝ ਨਾ ਕੁਝ ਉਹਦਾ ਮਾਸ ਹੈ, ਕੁਝ ਨਾ ਕੁਝ ਵੋਲਿਊਮ ਓਕੂਪਾਈ ਕਰ ਰਹੀ ਹੈ, ਤਾਂ ਉਹਨੂੰ ਆਪਾਂ ਕੀ ਕਹਾਂਗੇ ਮੈਟਰ।
ठीक है जी। अगे इस तो बाद इस चैप्टर सारे दे विच आपां मैटर दे बारे पढ़ना है, मतलब मैटर दी क्लासिफिकेशन, मैटर दी टाइप्स, मैटर किड़ियां किड़ियां चीज़ों तो मिलके बनया होता है एंड सो ऑन, मतलब यही सारा कुछ आपां मैटर दे बारे पढ़ना है। ठीक है जी। तो सब तो पहला क्लासिफिकेशन ऑफ मैटर, मतलब मैटर दी क्लासिफिकेशन किवें करी जा सकती है, मतलब क्लासिफिकेशन दा मतलब है जिहड़ा अपने कोल पदार्थ है उहदा वर्गीकरण। वर्गीकरण दा मतलब उन्हों आपां मतलब किवें किवें डिवाइड कर सकते हैं। तां सब तो पहला जदों एंशियंट टाइम, मतलब पुराने टाइम दे विच की सी, अर्ली इंडियन फिलोसफर क्लासीफाइड इन द फॉर्म ऑफ फाइव बेसिक एलीमेंट, उदो इवें कह दिंदे हुंदे सी, मतलब जिन्ना भी अपने सराउंडिंग दे विच मैटर है, उस मैटर दे विच चाहे वह ह्यूमन बीइंग्स होन या कुछ भी होवे, वह पंच तत्व तो बनता है। ठीक है, पंच तत्व मतलब हुंदा पंच तत्व, पांच तत्व जिन्होंने आप कह दें फाइव एलीमेंट। ठीक है, या इन्हों इवें भी कह देंगे फाइव बेसिक एलीमेंट, फाइव बेसिक एलीमेंट। ठीक है, हूँ वो फाइव बेसिक एलीमेंट केड़े-केड़े होंगे ने, एयर, अर्थ, अर्थ मतलब मिट्टी, फायर मतलब अग्नि यानी कि अग, स्काई मतलब आकाश, ते वाटर मतलब पानी, मतलब किसी भी चीज़ को बनाने वास्ते या किसी भी चीज़ वास्ते जिहड़ियां सब तो जरूरी चीज़ा ने, मतलब जिन्ना भी अपने सराउंडिंग दे विच मैटर है वो वास्ते, तां वो की है अपना मैटर। तां यही अपने को आ गया फाइव बेसिक एलीमेंट। ठीक है, हुण उस तो बाद अगली क्लासीफिकेशन दे विच आपां चलते हैं। अगली क्लासीफिकेशन दे विच ऑन द बेसिस ऑफ केमिकल कंपोजिशन, मतलब जदों आपां किसी भी मैटर दी केमिकल कंपोजिशन दी गल करते हैं, तां उस हिसाब नाल आपां जिहड़े आप जिन्ना भी अपने सराउंडिंग विच मैटर है आपां उन्हों दो पार्ट्स विच वंड लैंदे हां, मतलब जिन्ना भी अपने सराउंडिंग दे विच मैटर है उन्हों आपां दो पार्ट्स विच वंड लैंदे हां। फर्स्ट मतलब प्योर सब्सटेंस, फर्स्ट अपने को कैटेगरी आ गई प्योर सब्सटेंस, मतलब कुछ चीज़ा अपने सराउंडिंग विच होंदिया ने जिहड़ियां प्योर होंदिया ने, ते कुछ जिहड़ियां चीज़ा होंदिया ने वो अपने को मिक्सचर होंदिया ने। ठीक है, कुछ सब्सटेंस अपने को प्योर सब्सटेंस होंदे ने, कुछ अपने को अगे मिक्सचर होंदे ने। ठीक है, तो मिक्सचर नू फिर अगे आपां क्लासीफाई कर सकते हैं। जी इस तो बाद अगे फर्दर आपां कंटिन्यू करते हैं ऑन द बेसिस ऑफ फिजिकल स्टेट। ठीक है, जिहड़ी हुण अपनी अगली क्लासीफिकेशन है फिजिकल स्टेट। फिजिकल स्टेट दा मतलब हुंदा है किसी भी चीज़ दी भौतिक अवस्था, किसी भी चीज़ दी भौतिक अवस्था। ठीक है, भौतिक अवस्था मतलब वो आपां नूं किस चीज़ च वि किस फॉर्म च विखती है। तां ऑन द बेसिस ऑफ फिजिकल स्टेट मैटर इज क्लासीफाइड एज, मतलब मैटर नूं जदों आपां क्लासीफाई करते हैं तां अपने कोल मेन जिहड़ियां मैटर दियां स्टेट्स हुंदियां ने तीन हुंदियां ने, जदों आपां पढ़ते हैं सॉलिड, लिक्विड ते गैस। सॉलिड मतलब कोई चीज़ ठोस है, कुछ कुछ चीज़ा तरल यानी कि लिक्विड फॉर्म च हैगियां, कुछ गैसेज फॉर्म च। सराउंडिंग दे विच गल करिए सॉलिड दी, तां सॉलिड विच की हुंदा है अपने सराउंडिंग दे विच, तां जिवें मतलब ठोस दा मतलब हुंदा कोई भी इहो जिही चीज़ जिहनूं आपां नप के कंप्रैस नहीं कर सकते। ठीक है, मतलब यह सारियां चीज़ां उहदे विच
ਮਤਲਬ ਸੋਲਿਡ ਵਿੱਚ ਹੁੰਦੇ, ਜਿਵੇਂ ਆਪਣੇ ਕੋਲ ਆਪਣੇ ਸਰਾਊਂਡਿੰਗ ਦੇ ਵਿੱਚ ਪੈਨ ਹੋ ਗਿਆ, ਪੈਨਸਿਲ ਹੋ ਗਈ, ਚੇਅਰ, ਟੇਬਲ, ਮਤਲਬ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਠੀਕ ਹੈ, ਆਪਣੇ ਕੋਲ ਟੇਬਲ ਹੋ ਗਿਆ, ਚੇਅਰ ਹੋ ਗਈ, ਮਤਲਬ ਇਹ ਸਾਰਾ ਕੁਝ ਜਿਹੜਾ ਹੈ ਇਹ ਕੀ ਹੋਏਗਾ ਸੋਲਿਡ ਵਾਲੀ ਕੈਟਾਗਰੀ ਵਿੱਚ ਆਏਗਾ। ਉਸ ਤੋਂ ਬਾਅਦ ਲਿਕੁਇਡ ਆਪਣੇ ਸਰਾਊਂਡਿੰਗ ਦੇ ਵਿੱਚ ਜਿਵੇਂ ਹੁੰਦਾ, ਮਤਲਬ ਵਾਟਰ ਹੋ ਗਿਆ, ਮਿਲਕ ਹੋ ਗਿਆ, ਬਲੱਡ ਹੋ ਗਿਆ, ਮਤਲਬ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹ ਆਪਣੇ ਸਰਾਊਂਡਿੰਗ ਦੇ ਵਿੱਚ ਹੁੰਦੀਆਂ ਨੇ, ਇਹ ਲਿਕੁਇਡ ਹੁੰਦੀਆਂ ਨੇ। ਉਸ ਤੋਂ ਬਾਅਦ ਆਪਣੇ ਸਰਾਊਂਡਿੰਗ ਦੇ ਵਿੱਚ ਏਅਰ ਹੁੰਦੀ ਹੈ ਅਤੇ ਅਲੱਗ ਅਲੱਗ ਤਰ੍ਹਾਂ ਦੀਆਂ ਗੈਸਿਸ ਹੁੰਦੀਆਂ ਨੇ, ਜਿਵੇਂ ਆਕਸੀਜਨ ਹੋ ਗਈ, ਨਾਈਟ੍ਰੋਜਨ ਹੋ ਗਈ, ਹਾਈਡਰੋਜਨ ਐਟਸੈਟਰਾ, ਮਤਲਬ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਇਹ ਗੈਸਿਸ ਵਿੱਚ ਹੁੰਦੀਆਂ ਨੇ। ਇਵੇਂ ਹੀ ਆਪਣੇ ਕੋਲ ਹਾਂਜੀ, ਤਾਂ ਫਿਜ਼ੀਕਲ ਸਟੇਟ ਦੇ ਬੇਸ 'ਤੇ ਮੈਟਰ ਦੀ ਕਲਾਸੀਫਿਕੇਸ਼ਨ ਕਲੀਅਰ ਹੈ, ਮਤਲਬ ਤਿੰਨ ਤਰ੍ਹਾਂ ਦੇ ਸੋਲਿਡ, ਲਿਕੁਇਡ ਅਤੇ ਗੈਸਿਸ। ਐਕਚੁਅਲੀ ਕੀ ਹੁੰਦਾ, ਦੋ ਤਰ੍ਹਾਂ ਦੀਆਂ ਜਿਹੜੀਆਂ ਸਟੇਟ ਆਫ ਮੈਟਰ ਨੇ ਉਹ ਹੋਰ ਹੁੰਦੀਆਂ ਨੇ, ਜਿਹਦੀ ਜਿਹੜੀ ਇਹਦੇ ਵਿੱਚ ਫੋਰਥ ਸਟੇਟ ਹੁੰਦੀ ਹੈ ਉਹ ਹੁੰਦੀ ਹੈ ਪਲਾਜ਼ਮਾ, ਅਤੇ ਜਿਹੜੀ ਫਿਫਥ ਹੁੰਦੀ ਹੈ ਉਹਨੂੰ ਲਿਖਦੇ ਨੇ ਬੀ ਈ ਸੀ, ਇਹਦਾ ਮਤਲਬ ਹੁੰਦਾ ਬੋਸ, ਆਈਨਸਟਾਈਨ, ਕੰਡਨਸੇਟ। ਤਾਂ ਆਪਣੇ ਕੋਲ ਟੋਟਲ ਮਤਲਬ ਮੇਨਲੀ ਜਿਹੜੀਆਂ ਸਟੇਟਸ ਹੁੰਦੀਆਂ ਨੇ ਤਿੰਨ ਹੁੰਦੀਆਂ ਨੇ, ਸੋਲਿਡਸ, ਲਿਕੁਇਡਸ ਅਤੇ ਗੈਸਿਸ, ਅਤੇ ਜਿਹੜੀਆਂ ਦੋ ਐਡੀਸ਼ਨਲ ਹੁੰਦੀਆਂ ਨੇ, ਇੱਕ ਹੁੰਦੀ ਹੈ ਪਲਾਜ਼ਮਾ ਅਤੇ ਇੱਕ ਹੁੰਦੀ ਆ ਬੋਸ ਆਈਨਸਟਾਈਨ ਕੰਡਨਸੇਟ। ਠੀਕ ਹੈ, ਜਿਹੜੀ ਬੋਸ ਆਈਨਸਟਾਈਨ ਕੰਡਨਸੇਟ ਹੈ ਇਹ ਇੱਕ ਇੰਡੀਅਨ ਸਾਇੰਟਿਸਟ ਸੀ ਜਗਦੀਸ਼ ਚੰਦਰ ਬੋਸ, ਅਤੇ ਇੱਕ ਸਵੀਡਿਸ਼ ਸਾਇੰਟਿਸਟ ਸੀ ਐਲਬਰਟ ਆਈਨਸਟਾਈਨ। ਉਹਨਾਂ ਦੋਨਾਂ ਨੇ ਮਿਲ ਕੇ ਇਹਨਾਂ ਦੀਆਂ ਕੈਲਕੂਲੇਸ਼ਨਸ ਕਰੀਆਂ ਅਤੇ ਉਹਨਾਂ ਨੇ ਇਹ ਜਿਹੜੀ ਸਟੇਟ ਸੀ ਇਹ ਬਣਾਈ ਸੀ। ਤਾਂ ਜਿਹੜਾ ਪਲਾਜ਼ਮਾ ਹੁੰਦਾ ਇਹ ਮੇਨਲੀ ਮਤਲਬ ਜਿੱਥੇ ਮਤਲਬ ਗੈਸਿਸ ਦੀ ਕੰਸਨਟ੍ਰੇਸ਼ਨ ਬਹੁਤ ਥੋੜ੍ਹੀ ਅਤੇ ਟੈਂਪਰੇਚਰ ਬਹੁਤ ਜ਼ਿਆਦਾ ਹੁੰਦਾ, ਜਿਵੇਂ ਸਟਾਰਸ ਵਿੱਚ, ਤਾਂ ਇਹ ਪਲਾਜ਼ਮਾ ਜਿਹੜੀ ਸਟੇਟ ਆਫ ਮੈਟਰ ਹੈ ਉੱਥੇ ਐਗਜਿਸਟ ਕਰਦੀ ਹੈ। ਮਤਲਬ ਇਹ ਦੋਨੋਂ ਦੀ ਜਸਟ ਤੁਹਾਨੂੰ ਡਿਸਕ੍ਰਿਪਸ਼ਨ ਜਾਂ ਸਿਰਫ ਨਾਮ ਪਤਾ ਹੋਣੇ ਚਾਹੀਦੇ ਨੇ, ਮਤਲਬ ਪਲਾਜ਼ਮਾ ਵੀ ਜਿਹੜੀ ਹੈ ਸਟੇਟ ਆਫ ਮੈਟਰ ਹੁੰਦੀ ਹੈ, ਅਤੇ ਇੱਕ ਬੋਸ ਆਈਨਸਟਾਈਨ ਕੰਡਨਸੇਟ ਵੀ, ਯਾਨੀ ਕਿ ਬੀ ਈ ਸੀ ਵੀ ਇੱਕ ਜਿਹੜੀ ਹੈ ਆਪਣੇ ਕੋਲ। ਫਿਜ਼ੀਕਲ ਸਟੇਟ ਹੁੰਦੀ ਹੈ, ਠੀਕ ਹੈ, ਫਿਜ਼ੀਕਲ ਸਟੇਟ ਦੇ ਬੇਸ 'ਤੇ ਜਿਹੜੀ ਮੈਟਰ ਦੀ ਕਲਾਸੀਫਿਕੇਸ਼ਨ ਕਲੀਅਰ ਹੈ। ਉਸ ਤੋਂ ਬਾਅਦ ਹੈ ਔਨ ਦੀ ਬੇਸਿਸ ਆਫ ਕੈਮੀਕਲ ਕੰਪੋਜੀਸ਼ਨ, ਮਤਲਬ ਜਿਹੜੀ ਆਪਣੇ ਕੋਲ ਕਿਸੇ ਵੀ ਚੀਜ਼ ਦੀ ਕੈਮੀਕਲ ਕੰਪੋਜੀਸ਼ਨ ਹੈ ਉਹਦੇ ਬੇਸ 'ਤੇ ਜਿਹੜਾ ਮੈਟਰ ਹੈ। ਤਾਂ ਕੈਮੀਕਲ ਕੰਪੋਜੀਸ਼ਨ ਦੇ ਬੇਸ 'ਤੇ ਆਪਾਂ ਮੈਟਰ ਨੂੰ ਦੋ ਪਾਰਟਸ ਵਿੱਚ ਡਿਵਾਈਡ ਕਰ ਸਕਦੇ ਹਾਂ। ਕੈਮੀਕਲ ਕੰਪੋਜੀਸ਼ਨ ਦੇ ਬੇਸ 'ਤੇ ਇਹਦੇ ਵਿੱਚ ਦੋ ਤਰ੍ਹਾਂ ਨਾਲ ਮੈਟਰ ਨੂੰ ਕਲਾਸੀਫਾਈ ਕਰਿਆ ਜਾ ਸਕਦਾ, ਇੱਕ ਤਾਂ ਪਿਓਰ ਸਬਸਟਾਂਸ ਅਤੇ ਦੂਸਰੇ ਮਿਕਸਚਰ, ਇੱਕ ਪਿਓਰ ਸਬਸਟਾਂਸ ਅਤੇ ਦੂਸਰੇ ਮਿਕਸਚਰ। ਠੀਕ ਹੈ, ਮਤਲਬ ਜਦੋਂ ਆਪਾਂ ਕਿਸੇ ਦੋ ਮੈਟਰ ਦੀ ਇੱਕ ਫੋਰਮ ਹੁੰਦੀ ਹੈ, ਕਿਸੇ ਵੀ ਚੀਜ਼ ਦੀ ਪਿਓਰ ਫੋਰਮ ਹੁੰਦੀ ਹੈ। ਠੀਕ ਹੈ, ਜਦੋਂ ਪਿਓਰ ਤੋਂ ਬਾਅਦ ਕੀ ਹੁੰਦਾ, ਜਦੋਂ ਆਪਾਂ ਦੋ ਪਿਓਰ ਸਬਸਟਾਂਸ ਨੂੰ ਆਪਸ ਵਿੱਚ ਮਿਕਸ ਕਰ ਦਿੰਦੇ ਹਾਂ, ਇੱਕ ਪਿਓਰ ਸਬਸਟਾਂਸ ਦੇ ਨਾਲ ਦੂਸਰੇ ਪਿਓਰ ਸਬਸਟਾਂਸ ਨੂੰ ਮਿਕਸ ਕਰ ਦਿੰਦੇ ਹਾਂ, ਉਹ ਜਿਹੜੀ ਚੀਜ਼ ਬਣ ਜਾਂਦੀ ਹੈ ਉਹਨੂੰ ਆਪਾਂ ਮਿਕਸਚਰ ਕਰ ਦਿੰਦੇ ਹਾਂ। ਠੀਕ ਹੈ, ਤਾਂ ਜਦੋਂ ਕੋਈ ਚੀਜ਼ ਆਪਦੀ ਪਿਓਰ ਫੋਰਮ 'ਚ ਹੋਏਗੀ ਉਹਦੇ ਵਿੱਚ ਕਿਸੇ ਵੀ ਚੀਜ਼ ਦੀ ਕੋਈ ਮਿਕਸਿੰਗ ਨਹੀਂ ਕਰੀ ਹੋਏਗੀ ਜਾਂ ਕੋਈ ਕੁਝ ਨਹੀਂ ਕਰਿਆ ਹੋਏਗਾ, ਤਾਂ ਆਪਾਂ ਕੀ ਕਹਾਂਗੇ ਉਹ ਪਿਓਰ ਫੋਰਮ ਵਿੱਚ ਹੈ। ਅਤੇ ਜੇਕਰ ਇੱਦਾਂ ਦਾ ਕੁਝ ਨਹੀਂ ਹੈ, ਮਤਲਬ ਉਹ ਦੇ ਵਿੱਚ ਕੁਝ ਨਾ ਕੁਝ ਮਿਕਸ ਕਰਿਆ ਹੈ, ਮਤਲਬ ਦੋ ਚਾਹੇ ਦੋ ਪਿਓਰ ਚੀਜ਼ਾਂ ਨੂੰ ਆਪਾਂ ਮਿਕਸ ਕਰ ਦਈਏ ਤਾਂ ਵੀ ਆਪਣੇ ਕੋਲ ਕੀ ਹੈ ਇੱਕ ਮਿਕਸਚਰ ਬਣੇਗਾ। ਠੀਕ ਹੈ ਜੀ, ਅਤੇ ਜਿਹੜਾ ਮਿਕਸਚਰ ਹੈ, ਮਿਕਸਚਰ ਫਿਰ ਅੱਗੇ ਦੋ ਟਾਈਪ ਦਾ ਹੁੰਦਾ, ਮਿਕਸਚਰ ਦੀਆਂ ਅੱਗੇ ਦੋ ਟਾਈਪਸ ਹੁੰਦੀਆਂ ਨੇ, ਇੱਕ ਹੋਮੋਜੀਨੀਅਸ ਮਿਕਸਚਰ ਅਤੇ ਦੂਸਰੇ ਹੁੰਦੇ ਨੇ ਹੈਟਰੋਜੀਨੀਅਸ ਮਿਕਸਚਰ। ਤਾਂ ਜਦੋਂ ਆਪਾਂ ਇੱਕ ਚੀਜ਼ ਨੂੰ ਦੂਜੀ ਚੀਜ਼ 'ਚ ਮਿਕਸ ਕਰਦੇ ਹਾਂ ਅਤੇ ਉਹ ਕੰਪਲੀਟਲੀ ਮਿਕਸ ਹੋ ਜਾਣ, ਇੱਕ ਚੀਜ਼ ਨੂੰ
ਦੂਜੀ ਚੀਜ਼ 'ਚ ਮਿਕਸ ਕਰਦੇ ਹਾਂ ਤਾਂ ਉਹ ਕੰਪਲੀਟਲੀ ਮਿਕਸ ਹੋ ਜਾਣ, ਤਾਂ ਆਪਾਂ ਕੀ ਕਹਾਂਗੇ ਜਿਹੜਾ ਉਹ ਮਿਕਸਰ ਹੈ ਉਹ ਕੀ ਆਪਣੇ ਕੋਲ ਹੋਮੋਜੀਨੀਅਸ ਮਿਕਸਰ ਹੈ। ਜਿਵੇਂ ਹੋਮੋਜੀਨੀਅਸ ਮਿਕਸਰ ਦੀ ਇੱਕ ਐਗਜ਼ਾਮਪਲ, ਜਦੋਂ ਆਪਾਂ ਪਾਣੀ ਵਿੱਚ ਖੰਡ ਪਾਉਂਦੇ ਹਾਂ, ਆਪਾਂ ਸ਼ੂਗਰ ਪਲੱਸ ਵਾਟਰ, ਠੀਕ ਹੈ, ਸ਼ੂਗਰ ਪਲੱਸ ਵਾਟਰ ਹੋ ਸਕਦਾ ਅਤੇ ਸਾਲਟ ਪਲੱਸ ਵਾਟਰ ਵੀ ਹੋ ਸਕਦਾ, ਮਤਲਬ ਪਾਣੀ ਦੇ ਵਿੱਚ ਆਪਾਂ ਨਮਕ ਪਾ ਦਈਏ, ਤਾਂ ਉਸ ਤੋਂ ਬਾਅਦ ਆਪਾਂ ਉਹਨਾਂ ਨੂੰ ਡਿਸਟਿੰਗੁਇਸ਼ ਨਹੀਂ ਕਰ ਸਕਦੇ, ਉਹਦੇ ਜਿਹੜੇ ਪਾਰਟੀਕਲਸ ਨੇ ਉਹਨਾਂ ਨੂੰ ਅਲੱਗ ਅਲੱਗ ਨਹੀਂ, ਮਤਲਬ ਆਪਾਂ ਵੇਖ ਨਹੀਂ ਸਕਦੇ, ਤਾਂ ਉਹ ਆਪਣੇ ਕੋਲ ਜਿਹੜਾ ਮਿਕਸਰ ਹੈ ਉਹ ਕੀ ਹੋਏਗਾ, ਉਹ ਵਾਲਾ ਮਿਕਸਰ ਹੋਮੋਜੀਨੀਅਸ ਮਿਕਸਰ ਹੋਏਗਾ। ਇਵੇਂ ਹੀ ਗੱਲ ਕਰਦੇ ਹਾਂ ਹੈਟਰੋਜੀਨੀਅਸ ਮਿਕਸਰ ਦੀ, ਤਾਂ ਹੈਟਰੋਜੀਨੀਅਸ ਮਿਕਸਰ ਦੇ ਵਿੱਚ ਕੀ ਹੁੰਦਾ, ਮਤਲਬ ਕਈ ਵਾਰੀ ਦੋ ਚੀਜ਼ਾਂ ਨੂੰ ਆਪਾਂ ਮਿਕਸ ਕਰਦੇ ਹਾਂ ਤਾਂ ਮਿਕਸ ਹੋ ਨਹੀਂ ਜਾ ਪਾਉਂਦੀਆਂ। ਜਿਵੇਂ ਆਪਾਂ ਪਾਣੀ ਦੇ ਵਿੱਚ ਜੇਕਰ ਸੈਂਡ ਪਾ ਦਈਏ, ਵਾਟਰ ਪਲੱਸ ਸੈਂਡ, ਤਾਂ ਉਹ ਕੰਪਲੀਟਲੀ ਮਿਕਸ ਨਹੀਂ ਹੋ ਜਾਣਗੀਆਂ, ਠੀਕ ਹੈ, ਮਤਲਬ ਕੰਪਲੀਟਲੀ ਮਿਕਸ ਨਹੀਂ ਹੋਣਗੀਆਂ। ਜਿਹੜੇ ਕੰਪਲੀਟਲੀ ਮਿਕਸ ਨਹੀਂ ਹੁੰਦੇ ਉਹਨਾਂ ਨੂੰ ਕੀ ਕਹਿੰਦੇ ਨੇ, ਹੈਟਰੋਜੀਨੀਅਸ ਮਿਕਸਚਰ। ਨੋਟ ਕੰਪਲੀਟਲੀ ਮਿਕਸਡ, ਜਿਹੜੇ ਕੰਪਲੀਟਲੀ ਮਿਕਸ ਨਹੀਂ ਹੁੰਦੇ ਉਹਨਾਂ ਨੂੰ ਆਪਾਂ ਕੀ ਕਹਿੰਦੇ ਹਾਂ, ਹੈਟਰੋਜੀਨੀਅਸ ਮਿਕਸਚਰ। ਹਾਂਜੀ, ਚਲੀਏ ਨੈਕਸਟ। ਇਸੀ ਆਪਣੇ ਕੋਲ ਕਿਸੇ ਵੀ ਮੈਟਰ ਦੀ ਕਲਾਸੀਫਿਕੇਸ਼ਨ, ਕਿਸੇ ਵੀ ਮੈਟਰ ਦੀ ਕਲਾਸੀਫਿਕੇਸ਼ਨ ਦੇ ਵਿੱਚ ਆਪਾਂ ਤਿੰਨ ਟਾਈਪ ਦੀ ਕਲਾਸੀਫਿਕੇਸ਼ਨ ਪੜ੍ਹੀਏ। ਪਹਿਲੇ ਜਿਹੜੀ ਅਰਲੀ ਕਲਾਸੀਫਿਕੇਸ਼ਨ ਸੀ, ਮਤਲਬ ਉਹਦੇ ਵਿੱਚ ਉਹ ਕਹਿੰਦੇ ਸੀ ਜਿਹੜਾ ਮੈਟਰ ਹੈ ਆਪਣੇ ਸਰਾਊਂਡਿੰਗ ਵਿੱਚ ਜਿੰਨਾ ਵੀ ਮੈਟਰ ਹੈ ਉਹ ਪੰਚ ਤੱਤਵ ਤੋਂ ਮਿਲ ਕੇ ਬਣਿਆ, ਮਤਲਬ ਉਹ ਜਿਹੜੇ ਪੰਚ ਤੱਤਵ ਦੇ ਵਿੱਚ ਜਿਹੜੇ ਫਾਈਵ ਐਲੀਮੈਂਟ ਸੀਗੇ, ਉਹ ਫਾਈਵ ਐਲੀਮੈਂਟ ਕਿਹੜੇ ਸੀਗੇ, ਸਭ ਤੋਂ ਪਹਿਲਾਂ ਸੀ ਏਅਰ, ਅਰਥ, ਫਾਇਰ, ਸਕਾਈ ਅਤੇ ਵਾਟਰ। ਏਅਰ, ਅਰਥ, ਫਾਇਰ, ਸਕਾਈ ਅਤੇ ਵਾਟਰ, ਠੀਕ ਹੈ। ਉਸ ਤੋਂ ਬਾਅਦ ਜਦੋਂ ਆਪਾਂ ਸੈਕਿੰਡ ਉਹਨਾਂ ਦੀ ਓਨ ਦੀ ਬੇਸਿਸ ਆਫ ਫਿਜ਼ੀਕਲ ਸਟੇਟ, ਆਪਾਂ ਫਿਜ਼ੀਕਲ ਸਟੇਟ ਦੇ ਬੇਸ 'ਤੇ ਗੱਲ ਕਰੀਏ, ਤਾਂ ਆਪਣੇ ਕੋਲ ਕੀ ਹੈ, ਤਿੰਨ ਤਰ੍ਹਾਂ ਦੀ ਮੇਨ ਕਲਾਸੀਫਿਕੇਸ਼ਨ, ਮਤਲਬ ਤਿੰਨ ਤਰ੍ਹਾਂ ਦੇ ਕਲਾਸੀਫਿਕੇਸ਼ਨ ਦੇ ਤਿੰਨ ਫੋਰਮ ਅਤੇ ਤਿੰਨ ਮੈਟਰ ਦੀਆਂ ਜਿਹੜੀਆਂ ਸਟੇਟਸ ਹੁੰਦੀਆਂ ਨੇ ਉਹਨਾਂ ਵਿੱਚ ਮੇਨਲੀ ਐਗਜ਼ਿਸਟ ਕਰਦਾ ਹੈ ਆਪਣੇ ਸਰਾਊਂਡਿੰਗ ਵਿੱਚ। ਜਾਂ ਤਾਂ ਜਿਹੜੀਆਂ ਚੀਜ਼ਾਂ ਨੇ ਉਹ ਸੋਲਿਡ ਫੋਰਮ ਵਿੱਚ ਐਗਜ਼ਿਸਟ ਕਰਦੇ ਨੇ, ਜਾਂ ਤਾਂ ਜਿਹੜੀਆਂ ਚੀਜ਼ਾਂ ਨੇ ਉਹ ਲਿਕੁਇਡ ਫੋਰਮ 'ਚ ਐਗਜ਼ਿਸਟ ਕਰਦੇ ਨੇ, ਜਾਂ ਫਿਰ ਚੀਜ਼ਾਂ ਗੈਸਿਸ ਫੋਰਮ 'ਚ ਐਗਜ਼ਿਸਟ ਕਰਦੇ ਨੇ। ਕੁਝ ਮਤਲਬ ਐਕਸੈਪਸ਼ਨਲ ਥਾਵਾਂ 'ਤੇ ਪਲਾਜ਼ਮਾ ਜਾਂ ਬੋਸ ਆਇਨਸਟਾਈਨ ਕੰਡਨਸੇਟ ਐਗਜ਼ਿਸਟ ਕਰਦੇ ਨੇ, ਜਾਂ ਇਹ ਐਗਜ਼ਿਸਟ ਕਰਵਾਉਣੀਆਂ ਪੈਂਦੀਆਂ ਨੇ। ਤਾਂ ਮੇਨਲੀ ਆਪਣੇ ਹਿਸਾਬ ਨਾਲ ਫਿਜ਼ੀਕਲ ਸਟੇਟਸ ਦੇ ਬੇਸ 'ਤੇ, ਮਤਲਬ ਜਿਹੜਾ ਮੈਟਰ ਹੈ ਉਹਦੀ ਉਹਨੂੰ ਤਿੰਨ ਪਾਰਟਸ ਵਿੱਚ ਡਿਵਾਈਡ ਕਰਿਆ ਜਾ ਸਕਦਾ ਹੈ, ਠੀਕ ਹੈ ਜੀ। ਅੱਗੇ ਸੋਲਿਡ, ਲਿਕੁਇਡ ਅਤੇ ਗੈਸਿਸ ਦੇ ਵਿੱਚ ਆਪਾਂ ਇਹਨਾਂ ਦੀ ਜਿਹੜੀ ਪ੍ਰੋਪਰਟੀਜ਼ ਨੇ ਉਹ ਡਿਟੇਲ 'ਚ ਪੜ੍ਹਾਂਗੇ। ਉਸ ਤੋਂ ਬਾਅਦ ਆਪਾਂ ਪੜ੍ਹਿਆ ਉਹਨਾਂ ਦੀ ਕੈਮੀਕਲ ਕੰਪੋਜੀਸ਼ਨ, ਮੈਟਰ ਦੀ ਜਿਹੜੀ ਕੈਮੀਕਲ, ਕੈਮੀਕਲ ਕੰਪੋਜੀਸ਼ਨ ਦਾ ਮਤਲਬ ਹੁੰਦਾ ਕਿਸੇ ਵੀ ਮੈਟਰ ਦੇ ਵਿੱਚ ਕਿਹੜੇ ਕਿਹੜੇ ਕੈਮੀਕਲ ਨੇ, ਉਹ ਕਿਹੜੇ ਕਿਹੜੇ ਐਲੀਮੈਂਟਸ ਤੋਂ ਮਿਲ ਕੇ ਬਣਿਆ, ਕਿਹੜੀਆਂ ਕਿਹੜੀਆਂ ਚੀਜ਼ਾਂ ਤੋਂ ਮਿਲ ਕੇ ਬਣਿਆ, ਤਾਂ ਉਸ ਚੀਜ਼ ਨੂੰ ਆਪਾਂ ਕਹਾਂਗੇ ਕੈਮੀਕਲ ਕੰਪੋਜੀਸ਼ਨ ਮੈਟਰ ਦੀ। ਤਾਂ ਕੈਮੀਕਲ ਕੰਪੋਜੀਸ਼ਨ ਦੇ ਵਿੱਚ ਤਾਂ ਮੈਟਰ ਦੋ ਟਾਈਪ ਦਾ ਹੁੰਦਾ ਹੈ, ਇੱਕ ਪਿਓਰ ਸਬਸਟਾਂਸ ਅਤੇ ਦੂਸਰਾ ਆਪਣੇ ਕੋਲ ਮਿਕਸਚਰ। ਅਤੇ ਪਿਓਰ ਸਬਸਟਾਂਸ ਅਤੇ ਮਿਕਸਚਰ, ਮਿਕਸਚਰ ਮਤਲਬ ਜਦੋਂ ਕਿਸੇ ਵੀ ਦੋ ਪਿਓਰ ਸਬਸਟਾਂਸ ਨੂੰ ਆਪਸ ਵਿੱਚ ਮਿਕਸ ਕਰਿਆ ਜਾਂਦਾ ਹੈ ਤਾਂ ਆਪਣੇ ਕੋਲ ਜਿਹੜਾ ਮਿਕਸਚਰ ਬਣਦਾ, ਤਾਂ ਮਿਕਸਚਰ ਹੋਮੋਜੀਨੀਅਸ ਮਿਕਸਚਰ ਹੋਏਗਾ ਅਤੇ ਹੈਟਰੋਜੀਨੀਅਸ ਮਿਕਸਚਰ ਹੋਏਗਾ, ਠੀਕ ਹੈ। ਹੋਮੋਜੀਨੀਅਸ ਜਿਹਦੇ ਵਿੱਚ ਜਿਹੜੇ ਪਾਰਟੀਕਲ ਨੇ ਜਾਂ ਜੋ ਵੀ ਚੀਜ਼ਾਂ ਤੋਂ ਮਿਕਸਚਰ ਬਣਿਆ ਉਹ ਸਾਰੇ ਮਿਕਸ ਹੋਣ ਤੋਂ ਬਾਅਦ ਇੱਕ ਯੂਨੀਫੋਰਮ ਫੋਰਮ ਵਿੱਚ ਆ ਜਾਂਦੇ ਨੇ, ਉਹ ਇੱਕ ਕੰਪਲੀਟਲੀ ਟਰਾਂਸਪੇਰੈਂਟ ਸੋਲਿਊਸ਼ਨ ਬਣ ਜਾਂਦਾ ਹੈ, ਤਾਂ ਉਹਨੂੰ ਆਪਾਂ ਹੋਮੋਜੀਨੀਅਸ ਮਿਕਸਚਰ ਕਹਾਂਗੇ। ਜੇਕਰ ਇੱਕ ਕੰਪਲੀਟ ਹੋਮੋਜੀਨੀਅਸ ਮਿਕਸਚਰ ਨਹੀਂ ਬਣ ਪਾਉਂਦਾ ਤਾਂ ਫਿਰ ਉਹਨੂੰ ਆਪਾਂ ਹੈਟਰੋਜੀਨੀਅਸ ਮਿਕਸਚਰ ਕਹਾਂਗੇ, ਠੀਕ ਹੈ। ਨੋਟ ਕੰਪਲੀਟਲੀ ਮਿਕਸਡ ਹੋਏਗਾ ਤਾਂ ਹੈਟਰੋ, ਅਤੇ ਜੇ ਕੰਪਲੀਟਲੀ ਮਿਕਸ ਹੋਏਗਾ ਤਾਂ
ਠੀਕ ਹੈ ਜੀ। ਇਸ ਤੋਂ ਬਾਅਦ ਅੱਗੇ ਆਪਾਂ ਗੱਲ ਕਰਦੇ ਹਾਂ ਫਿਜ਼ੀਕਲ ਨੇਚਰ ਆਫ ਮੈਟਰ, ਮੈਟਰ ਦੇ ਫਿਜ਼ੀਕਲ ਨੇਚਰ ਬਾਰੇ। ਠੀਕ ਹੈ, ਮਤਲਬ ਜਦੋਂ ਵੀ ਆਪਾਂ ਕਿਸੇ ਵੀ ਚੀਜ਼ ਦੇ, ਮਤਲਬ ਜਦੋਂ ਆਪਾਂ ਕੈਮਿਸਟਰੀ ਪੜ੍ਹਦੇ ਹਾਂ ਤਾਂ ਆਪਾਂ ਕੀ ਹੁੰਦਾ, ਮਤਲਬ ਜਦੋਂ ਆਪਾਂ ਐਕਚੁਅਲੀ ਕੈਮਿਸਟਰੀ ਨਹੀਂ, ਜਦੋਂ ਵੀ ਆਪਾਂ ਸਾਇੰਸ ਪੜ੍ਹਦੇ ਹਾਂ ਤਾਂ ਆਪਾਂ ਕਿਸੇ ਵੀ ਚੀਜ਼ ਦੇ ਦੋ ਜਾਂ ਤਿੰਨ ਆਸਪੈਕਟ ਹੁੰਦੇ ਨੇ ਜਿਨ੍ਹਾਂ ਬਾਰੇ ਆਪਾਂ ਡਿਸਕਸ ਕਰਦੇ ਹਾਂ। ਜਿਵੇਂ ਫਸਟ ਹੁੰਦਾ ਫਿਜ਼ੀਕਲ, ਠੀਕ ਹੈ, ਫਿਜ਼ੀਕਲ ਦੇ ਵਿੱਚ ਹੁੰਦਾ ਉਹਦੀ ਸ਼ੇਪ ਕਿਹੋ ਜਿਹੀ ਹੈ, ਸਾਈਜ਼ ਕਿਹੋ ਜਿਹਾ ਹੈ, ਅਪੀਅਰੈਂਸ ਕਿਵੇਂ ਦੀ ਹੈ, ਆਪਾਂ ਨੂੰ ਵਿਖਾਈ ਕਿਵੇਂ ਦੇ ਰਿਹਾ, ਤਾਂ ਉਹ ਆਸਪੈਕਟ ਹੁੰਦਾ ਫਿਜ਼ੀਕਲ ਆਸਪੈਕਟ। ਉਹ ਆਸਪੈਕਟ ਜਿਹੜਾ ਹੁੰਦਾ ਆਪਣੇ ਕੋਲ ਉਹ ਹੁੰਦਾ ਫਿਜ਼ੀਕਲ ਆਸਪੈਕਟ। ਠੀਕ ਹੈ, ਹੁਣ ਸੈਕਿੰਡ ਜਿਹੜਾ ਕਿਸੇ ਵੀ ਚੀਜ਼ ਨੂੰ ਵੇਖਣ ਦਾ ਤਰੀਕਾ ਹੁੰਦਾ ਉਹ ਹੁੰਦਾ ਕੈਮੀਕਲ ਆਸਪੈਕਟ। ਕੈਮੀਕਲ ਦੇ ਵਿੱਚ ਕੀ ਹੁੰਦਾ, ਜਦੋਂ ਆਪਾਂ ਕੈਮੀਕਲ ਆਸਪੈਕਟ ਬਾਰੇ ਪੜ੍ਹਦੇ ਹਾਂ ਤਾਂ ਇਹਦਾ ਮਤਲਬ ਆਪਾਂ ਗੱਲ ਕਰ ਰਹੇ ਹੁੰਦੇ ਹਾਂ ਉਹਦੀ ਕੈਮੀਕਲ ਕੰਪੋਜੀਸ਼ਨ ਦੀ, ਮਤਲਬ ਉਹਦੇ ਵਿੱਚ ਕੀ ਕੁਝ ਹੋਏਗਾ, ਉਹਦੇ ਵਿੱਚ ਮਤਲਬ ਉਹ ਕਿਹੜੇ ਕਿਹੜੇ ਕੈਮੀਕਲਸ ਤੋਂ ਮਿਲ ਕੇ ਬਣਿਆ ਹੋਇਆ ਹੈ, ਉਹਨਾਂ ਦੀ ਕੀ ਕੰਪੋਜੀਸ਼ਨ ਹੋਏਗੀ। ਠੀਕ ਹੈ, ਤਾਂ ਜਦੋਂ ਆਪਾਂ ਕੈਮਿਸਟਰੀ ਦੇ ਬਾਰੇ, ਜਦੋਂ ਆਪਾਂ ਕੈਮਿਸਟਰੀ ਪੜ੍ਹਦੇ ਹਾਂ ਤਾਂ ਕੈਮਿਸਟਰੀ ਦੇ ਵਿੱਚ ਆਪਾਂ ਕਿਸੇ ਵੀ ਮੈਟਰ ਦੀ, ਮਤਲਬ ਮੈਟਰਸ ਕੈਮੀਕਲ ਕੰਪੋਜੀਸ਼ਨ ਦੀ ਗੱਲ ਕਰਦੇ ਹਾਂ। ਮੈਟਰ ਦੀ ਕੈਮੀਕਲ ਕੰਪੋਜੀਸ਼ਨ ਦੀ ਗੱਲ ਕਰਦੇ ਹਾਂ, ਠੀਕ ਹੈ, ਮੈਟਰ ਦੀ ਕੈਮੀਕਲ ਕੰਪੋਜੀਸ਼ਨ ਦੇ ਬਾਰੇ ਗੱਲ ਕਰਦੇ ਹਾਂ, ਮਤਲਬ ਉਹਦੇ ਵਿੱਚ ਕਿਹੜੇ ਕਿਹੜੇ ਕੈਮੀਕਲ ਹੈਗੇ ਨੇ। ਠੀਕ ਹੈ, ਅਤੇ ਤੀਸਰਾ ਆਸਪੈਕਟ ਹੁੰਦਾ ਬਾਇਓਲੋਜੀਕਲ, ਮਤਲਬ ਬਾਇਓਲੋਜੀਕਲ ਦਾ ਮਤਲਬ ਇਹ ਹੁੰਦਾ ਜਦੋਂ ਆਪਾਂ ਉਸ ਚੀਜ਼ ਨੂੰ ਜਦੋਂ ਆਪਾਂ ਉਸ ਚੀਜ਼ ਨੂੰ ਕੰਜ਼ਿਊਮ ਕਰਦੇ ਹਾਂ ਜਾਂ ਉਸ ਚੀਜ਼ ਨੂੰ ਯੂਟੀਲਾਈਜ਼ ਕਰਦੇ ਹਾਂ ਤਾਂ ਉਹਦੇ ਆਪਣੀ ਬੋਡੀ 'ਤੇ ਕੀ ਕੀ ਇਫੈਕਟ ਪੈਣਗੇ। ਤਾਂ ਉਹ ਆਪਣੇ ਕੋਲ ਕੀ ਹੁੰਦੇ ਨੇ, ਬਾਇਓਲੋਜੀਕਲ ਇਫੈਕਟ। ਠੀਕ ਹੈ ਜੀ, ਤਾਂ ਹੁਣ ਆਪਾਂ ਜਿਹੜਾ ਪੜ੍ਹਨਾ ਆਪਣੇ ਸਿਲੇਬਸ ਦੇ ਵਿੱਚ ਮੇਨਲੀ ਮਤਲਬ ਮੈਟਰ ਦੇ ਬਾਰੇ ਆ, ਤਾਂ ਮੈਟਰ ਦੇ ਆਪਾਂ ਨੂੰ ਫਿਜ਼ੀਕਲ ਆਸਪੈਕਟ ਵੀ ਪੜ੍ਹਨੇ ਪੈਣਗੇ, ਕੈਮੀਕਲ ਵੀ ਅਤੇ ਬਾਇਓਲੋਜੀਕਲ ਵੀ ਆਪਾਂ ਨੂੰ ਜਿਹੜਾ ਪੜ੍ਹਨੇ ਪੈਣਗੇ। ਠੀਕ ਹੈ ਜੀ, ਤਾਂ ਫਿਜ਼ੀਕਲ ਨੇਚਰ ਆਫ ਮੈਟਰ, ਮਤਲਬ ਮੈਟਰ ਦੇ ਫਿਜ਼ੀਕਲ ਨੇਚਰ, ਫਿਜ਼ੀਕਲ ਦਾ ਮਤਲਬ ਹੈ ਮੈਟਰ ਦੀ ਅਪੀਅਰੈਂਸ ਕਿਵੇਂ ਦੀ ਹੁੰਦੀ ਹੈ। ਤਾਂ ਸਭ ਤੋਂ ਪਹਿਲਾਂ ਮੈਟਰ ਜਿਹੜਾ ਹੈ, ਮੈਟਰ ਇਜ਼ ਮੇਡ ਅਪ ਆਫ ਪਾਰਟੀਕਲ, ਜਿੰਨਾ ਵੀ ਆਪਣੇ ਸਰਾਊਂਡਿੰਗ ਦੇ ਵਿੱਚ ਮੈਟਰ ਹੈ ਉਹ ਕੀ ਹੈ, ਪਾਰਟੀਕਲ ਤੋਂ ਬਣਿਆ ਹੁੰਦਾ ਹੈ। ਮੈਟਰ ਇਜ਼ ਮੇਡ ਅਪ ਆਫ ਪਾਰਟੀਕਲਸ, ਮੈਟਰ ਜਿਹੜਾ ਹੈ ਉਹ ਪਾਰਟੀਕਲਸ ਤੋਂ ਬਣਿਆ ਹੁੰਦਾ ਹੈ। ਤਾਂ ਜਦੋਂ ਆਪਾਂ ਗੱਲ ਕਰਦੇ ਹਾਂ ਪਾਰਟੀਕਲਸ ਦੀ, ਠੀਕ ਹੈ, ਹੁਣ ਆਪਾਂ ਨੂੰ ਕਿਵੇਂ ਪਤਾ ਲੱਗੇਗਾ ਮੈਟਰ ਪਾਰਟੀਕਲ ਤੋਂ ਬਣਿਆ ਹੁੰਦਾ ਹੈ, ਤਾਂ ਕਿਸੇ ਵੀ ਚੀਜ਼ ਦਾ ਸਿੰਪਲੀ ਆਪਾਂ ਪਤਾ ਕਰਨਾ ਹੋਵੇ ਉਹ ਚੀਜ਼ ਪਾਰਟੀਕਲ ਤੋਂ ਬਣੀ ਜਾਂ ਨਹੀਂ ਬਣੀ, ਤਾਂ ਉਹਨੂੰ ਕੱਟਣਾ ਜਾਂ ਤੋੜਨਾ ਸ਼ੁਰੂ ਕਰ ਦਿਓ। ਕਿਸੇ ਵੀ ਚੀਜ਼ ਦਾ ਆਪਾਂ ਪਤਾ ਕਰਨਾ ਹੋਵੇ ਚੀਜ਼ ਪਾਰਟੀਕਲਸ ਤੋਂ ਬਣੀ ਹੈ ਜਾਂ ਨਹੀਂ ਬਣੀ, ਤਾਂ ਉਹਨੂੰ ਕੱਟਣਾ ਜਾਂ ਤੋੜਨਾ ਸ਼ੁਰੂ ਕਰ ਦਿਓ। ਜੇ ਕੋਈ ਚੀਜ਼ ਟੁੱਟ ਰਹੀ ਹੈ, ਆਪਾਂ ਕਿਸੇ ਚੀਜ਼ ਨੂੰ ਚੱਕਿਆ ਤੋੜਿਆ, ਜਿਵੇਂ ਇੱਕ ਸਿੰਪਲ ਸਪੋਜ਼ ਕਰੋ, ਇੱਕ ਆਪਣੇ ਕੋਲ ਪੇਜ ਹੈ, ਮਤਲਬ ਇੱਕ ਕਾਪੀ ਦਾ ਪੇਜ ਹੈ, ਕਾਪੀ ਦੇ ਪੇਜ ਨੂੰ ਫਾੜਿਆ, ਫੜਦੇ ਗਿਆ ਫੜਦੇ ਗਿਆ ਫੜਦੇ ਗਿਆ, ਤਾਂ ਲਾਸਟ 'ਤੇ ਆਪਣੇ ਕੋਲ ਇੱਕ ਛੋਟੇ ਛੋਟੇ ਪੀਸ ਬਚਣਗੇ, ਮਤਲਬ ਇੱਕ ਇੱਕ ਪੁਆਇੰਟ 'ਤੇ ਆਪਣੇ ਕੋਲ ਇਹੋ ਜਿਹੇ ਕੁਝ ਪੀਸ ਬਚਣਗੇ ਜਿਹਨਾਂ ਨੂੰ ਆਪਾਂ ਅੱਗੇ ਡਿਵਾਈਡ ਨਹੀਂ ਕਰ ਪਾਵਾਂਗੇ। ਤਾਂ ਮਤਲਬ ਕੀ ਹੋਇਆ, ਉਹ ਚੀਜ਼ ਪਾਰਟੀਕਲ ਤੋਂ ਬਣੀ ਹੈ। ਸਿੰਪਲ ਜੀ ਗੱਲ ਹੈ, ਜੇ ਕੋਈ ਚੀਜ਼ ਪਾਰਟੀਕਲ ਤੋਂ ਬਣੀ ਹੈ ਤਾਂ ਟੁੱਟਦੀ ਹੈ। ਟੁੱਟਣ ਦਾ ਮਤਲਬ ਕੀ ਹੈ, ਜਦੋਂ ਆਪਾਂ ਕਿਸੇ ਇੱਕ ਵੱਡੀ ਚੀਜ਼ ਨੂੰ ਤੋੜਦੇ ਹਾਂ ਤਾਂ ਉਹਦੇ ਵਿੱਚ ਉਹਦੇ ਤੋਂ ਆਪਾਂ ਨੂੰ ਕੀ ਪਤਾ ਚੱਲਦਾ ਹੈ, ਵੀ ਇਹ ਦੋ ਛੋਟੀ ਛੋਟੀ ਚੀਜ਼ਾਂ ਤੋਂ ਬਣੀ ਹੋਈ ਸੀ ਤਾਂ ਦੋ ਹਿੱਸਿਆਂ ਵਿੱਚ ਟੁੱਟ ਗਈ। ਫਿਰ ਉਹਨਾਂ ਦੋ ਨੂੰ ਆਪਾਂ ਅੱਗੇ ਫਰਦਰ ਡਿਵਾਈਡ ਕਰਦੇ ਹਾਂ ਤਾਂ ਜਿਹੜਾ ਹੈ ਇਹ ਜਿਹੜਾ ਮੈਟਰ ਹੈ ਉਹ ਪਾਰਟੀਕਲਸ ਤੋਂ ਬਣਿਆ ਹੁੰਦਾ ਹੈ। ਠੀਕ ਹੈ, ਤਾਂ ਠੀਕ ਹੈ, ਇਸ ਤੋਂ ਬਾਅਦ ਜਦੋਂ ਆਪਾਂ ਸੈਕਿੰਡ ਦੀ ਗੱਲ ਕਰਾਂਗੇ
द पार्टिकल ऑफ मैटर आर वेरी टिनी, मतलब टिनी दा मतलब हुंदा है स्मॉल, स्मॉल मतलब छोटे छोटे, जेड़ा जेड़े भी मैटर नू बनाने वाले पार्टिकल हुंदे ने वो बहुत छोटे हुंदे ने। तो किसी भी मैटर नू बनाने वाले जेड़े पार्टिकल हुंदे ने वो छोटे छोटे हुंदे ने, ठीक है। इस चीज़ का पता किवें लग सकता है? तो जो आप किसी भी चीज़ नू फिर सेम वही प्रोसेस, मतलब किसी भी आप मैटर दी किसी भी फॉर्म नू, चाहे सॉलिड चाहे लिक्विड चाहे कैसे, जो आप अगे डिवाइड करना शुरू करते हैं तो अपने को लास्ट से छोटे छोटे पीस बचते हैं, ठीक है। वो जो छोटे छोटे पीस ने उन्होंने पार्टिकल कहेंगे, उन्हों का साइज काफ़ी स्मॉल होंगे, जो छोटे छोटे पार्टिकल्स या स्मॉल पार्टिकल्स बनते हैं। तो जो ना अपने को किसी भी मैटर का लास्ट तो लास्ट पार्ट बच जाता है, थोड़ा ध्यान दो जी, किसी भी मैटर का अपने को लास्ट तो लास्ट जो पार्ट बच जाता है, जिन्होंने आप अगे फरदर डिवाइड नहीं कर सकते, उन्होंने आप कहते हैं एटम। बच्चों ध्यान दो इस वर्ड पर, अगे आपां जाके एक पूरा चैप्टर पढ़ना पड़ेगा, एटम एंड मोलीकूल एक चैप्टर है। तो एटम एक ग्रीक वर्ड तो बनया है जिहदा नाम हुंदा है मतलब एटोमियो वर्ड तो लिया गया है। तो जो आप एटोमियम एटोमियो नू इंग्लिश विच कन्वर्ट कर रहे हैं तो यदा मतलब हुंदा है इनडिविजिबल, मतलब इनडिविजिबल, इनडिविजिबल मतलब ना वंडन योग, मतलब कोई भी एहो जी चीज़ जिन्हों आप अगे फरदर वंड नहीं सकते, अगे फरदर डिवाइड नहीं कर सकते, ठीक है। जो मैटर मतलब मैटर जोड़ा है वह की है, यहो जे छोटे छोटे पार्टिकल्स से बने होंगे, ठीक है। इस तो बाद द पार्टिकल ऑफ मैटर हैव स्पेस बिटवीन दैम, जो पार्टिकल तो मैटर बनता है उन्होंने जोड़ा है थोड़ा थोड़ा स्पेस होंगे, ठीक है। मतलब वह मैटर दी स्टेट दे डिपेंड करेगा उस कितना स्पेस होना है, मतलब कुछ विच ज़्यादा हो सकता है कुछ विच घट हो सकता है। कुछ विच वध हो सकता है कुछ विच घट हो सकता है, ठीक है। फिर वो अगे अपना फरदर जो आप गल करेंगे सॉलिड लिक्विड ते गैस बारे, तो उन्होंने प्रॉपर्टीज के बारे गल करेंगे। हाँ जी, उस तो बाद फोर्थ जड़ा है, द पार्टिकल ऑफ मैटर मैटर आर कंटिन्यूसली मूविंग, मतलब किसी भी मैटर के जोड़े पार्टिकल होंगे ने वो लगातार मोशन च होंगे ने, ठीक है। मतलब कंटिन्यूसली मूविंग आप रेंडम मोशन भी कह सकते हैं, मतलब वो लगातार मूव करते होंगे ने, ठीक है जी। उस तो बाद लास्ट है, द पार्टिकल ऑफ मैटर अट्रैक्ट ईच अदर, जोड़े पार्टिकल के जोड़े मैटर होंगे ने वो एक दूजे को अट्रैक्ट करते हैं, जिहड़े मैटर दे पार्टिकल ने वह एक दूजे को अट्रैक्ट करते हैं। तां अपां जिहड़ियां मैटर दियां पंज प्रॉपर्टीज पढ़ियां, फर्स्ट मैटर इज मेड अप ऑफ पार्टिकल, जिहड़ा मैटर है अपने सराउंडिंग दे विच जिन्ना भी वह छोटे छोटे मतलब वह पार्टिकल्स तो बनया हुंदा है, तो वह पार्टिकल का जिहड़ा साइज है काफ़ी स्मॉल हुंदा है। तो जिहड़े छोटे तो छोटा मैटर का पार्टिकल है जिन्होंने आप अगे फरदर डिवाइड नहीं कर सकते, उन्होंने आप की कहेंगे एटम, उन्होंने आप की कहेंगे एटम, ठीक है। सैकेंड फर्स्ट तो सैकेंड नूं आपां कंबाइन करके लिख सकते हैं, मतलब जिहड़ा मैटर है वह फर्स्ट है, मैटर जिहड़ा है वह पार्टिकल्स तो बनया हुंदा है, तो वह जिहड़े पार्टिकल ने उन्हां दा साइज स्मॉल हुंदा है, ठीक है जी। उस तो बाद थर्ड पॉइंट है, द पार्टिकल ऑफ मैटर हैव स्पेस बिटवीन दैम, जिन्हें भी अपने को मैटर के पार्टिकल होंगे ने उन्हां दे विच की हुंदा है स्पेस हुंदा है, उन्हां दे विच खाली जगह हुंदी है।
द पार्टिकल ऑफ मैटर आर कंटीन्यूअसली मूविंग, किसी भी मैटर के जिहड़े पार्टिकल होंगे ने वह लगातार मोशन में होंगे ने। ठीक है, उस तो बाद लास्ट जो अपने को पॉइंट है, द पार्टिकल ऑफ मैटर अट्रैक्टिव सर, मैटर के जिहड़े पार्टिकल ने एक दूजे को अट्रैक्ट करते हैं। ठीक है, इन्हें हो गए एक एक एग्जाम्पल न समझते हैं। फर्स्ट है, मैटर इज मेड अप ऑफ पार्टिकल, मतलब मैटर जो है वह पार्टिकल तो बने होंगे। तो फर्स्ट ये एक एक्टिविटी टाइप उन्होंने मतलब समझाने की कोशिश कर रही है, ये की करना है, एक टेक सम वाटर इन अ बेकर एंड नोट इट्स लेवल, एक बेकर दे विच एक पानी लेना है वो लेवल नोट कर लो। डिजोल्व सम साल्ट और शुगर इन इट विद द हेल्प ऑफ ग्लास रॉड, मतलब ग्लास रॉड की मदद नाल कोई शुगर या साल्ट डिजोल्व करना है। तो हुने हुने आप पढ़िया सी जो आप साल्ट या शुगर डिजोल्व करते हैं तो वह केड़ा मिक्सचर होंगे, जो आप साल्ट नू वाटर दे विच डिजोल्व करते हैं या शुगर दे विच वाटर नू डिजोल्व करते हैं तो वह एक स्पेशल टाइप का मिक्सचर बनता है। उस मिक्सचर का की नाम होंगे? हाँ जी, कमेंट करके दस सकता है कोई? प्लीज प्लीज बी क्विक जी, किसी को पता होए। हुने हुने आप पढ़िया सी जो आप साल्ट ते वाटर नू मिक्स करते हैं तो एक स्पेशल टाइप का मिक्सचर बनता है, उस मिक्सचर का की नाम होंगे? हाँ जी, तो कि जोड़ा एक साल्ट ते एक वाटर जो आप कंबाइन करते हैं तो कि उस एक उस सोल्यूशन सॉरी उस मिक्सर का एक स्पेशल नाम होंगे, उस मिक्सर नू की कहते हैं? होमोजीनियस मिक्सर। उस मिक्सर नू आप की कहेंगे? होमोजीनियस मिक्सर। तो होमोजीनियस मिक्सर दे विच दो चीज़ा जिहड़ियां कंप्लीटली मिक्स हो जाती हैं। ते उस तो बाद जो की होएगा, द साल्ट डिजोल्व इन वाटर बट द लेवल ऑफ वाटर डज नॉट चेंज। हुन एक चीज़ मतलब वाटर दे विच कोई चीज़ डिजोल्व हो रही है, ठीक है, वाटर दे विच शुगर डिजोल्व हो रही है, ओबियसली गल है, जिहड़ा जिहड़ी शुगर है वो डिजोल्व क्यों हो रही है, मतलब वो डिजोल्व होने वास्ते की है, शुगर नू अपना साइज घटाना पड़ेगा, साइज घटाना पड़ेगा तो मतलब की हो गया ओनू आप दे। गगनप्रीत कौर जी वेरी गुड, तुहाड़ा आंसर सही है, होमोजीनियस मिक्सर। ते प्रियंका अरोड़ा जी होमोजीनियस मिक्सर होएगा। सॉरी शायद कमेंट थोड़े लेट पढ़े जा रहे हैं। तो जो आप वाटर दे विच शुगर नू डिजोल्व करते हैं तो शुगर डिजोल्व क्यों होंगी है, ओबियसली गल शुगर डिजोल्व तो होंगी क्योंकि शुगर जी है वह पार्टिकल्स तो बनी होंगी है, तो जेडे शुगर दे पार्टिकल्स ने वो वाटर दे जिहड़े पार्टिकल्स ने उन्हां दे विच डिसॉल्व होने शुरू हो जाते, उन्हां नाल कंबाइन होने शुरू हो जाते हैं, मतलब उन्हां दे विच मिक्स होने शुरू हो जाते हैं। तां जिहदे तो आपां नूं पता लग सकदा है बई जिहड़ा मैटर है वह की है पार्टिकल्स तो बने होंदा है। ठीक है, जिवें आह उन्होंने चीज़ एक्सप्लेन करी हुई है। तो एक उन्होंने बीकर लिया, उन्होंने पानी पाया, ठीक है, तो उन्होंने नीचे लिखा है 1 लाख गुना वड्डे, मतलब उन्होंने काफ़ी वारी जूम आउट करन ते अपन आह पार्टिकल नज़र आ रहे हैं छोटे छोटे, ठीक है, इन्होंने पार्टिकल्स के उपरों आप साल्ट पाया। ठीक है, थोड़ी देर बाद जेडे वो साल्ट दे जेडे पार्टिकल्स ने वो वाटर दे पार्टिकल, मतलब कोई भी चीज़ होए चाहे पानी है ते चाहे साल्ट है, चाहे वाटर है ते चाहे अपने को साल्ट है, दोनों दे दोनों की ने पार्टिकल्स तो बने हुए ने, दोनों दे दोनों की ने पार्टिकल्स तो बने हुए हैं। ठीक है जी, ता इधर तो अपन पता लगता है हर एक मैटर मैटर इज मेड अप ऑफ पार्टिकल्स, जिन्ना भी अपने सराउंडिंग दे विच मैटर है वह पार्टिकल्स तो बनया होता है।
उस तो बाद सेकंड सेकंड जो आप पढ़िया सी मैटर दे जिहड़े पार्टिकल ने, द पार्टिकल ऑफ मैटर आर वेरी टिनी, मैटर दे जिहड़े पार्टिकल ने ओह छोटे हुंदे ने, उहनां दा जिहड़ा साइज़ है ਉਹਨਾਂ ਦਾ ਜਿਹੜਾ ਸਾਈਜ਼ ਹੈ ਉਹ ਕਾਫੀ ਸਮਾਲ ਹੁੰਦਾ ਹੈ। ਠੀਕ ਹੈ, ਹੁਣ ਸਮਾਲ ਸਾਈਜ਼ ਦਾ ਕਿਵੇਂ ਪਤਾ ਲੱਗਦਾ ਹੈ? ਇਹਦੇ ਵਿੱਚ ਉਹਨਾਂ ਨੇ ਕੀ ਕਰਿਆ, ਮਤਲਬ ਪਾਣੀ ਦੇ ਵਿੱਚ ਪਹਿਲਾਂ ਇੱਕ ਪੋਟਾਸ਼ੀਅਮ ਪਰਮੈਂਗਨੇਟ ਹੁੰਦਾ ਹੈ, ਠੀਕ ਹੈ, ਇੱਕ ਸਾਲਟ ਹੁੰਦਾ ਹੈ ਪੋਟਾਸ਼ੀਅਮ ਪਰਮੈਂਗਨੇਟ, ਠੀਕ ਹੈ, ਤੇ ਇਹਦਾ ਇਹਦੀ ਖਾਸੀਅਤ ਹੁੰਦੀ ਹੈ ਇਹਦਾ ਪਰਪਲ ਕਲਰ ਹੁੰਦਾ, ਮਤਲਬ ਡਾਰਕ, ਮਤਲਬ ਵਾਇਲਟ ਕਲਰ ਕਹਿ ਸਕਦੇ ਜਾਂ ਪਰਪਲ ਕਲਰ ਕਹਿ ਸਕਦੇ। ਠੀਕ ਹੈ, ਇਹਨਾਂ ਨੇ ਕੀ ਕਰਿਆ, ਚੱਕ ਕੇ ਇਹਨੂੰ 100 ml ਪਾਣੀ ਵਿੱਚ ਪਾ ਕੇ ਉਹਦਾ ਸੋਲਿਊਸ਼ਨ ਬਣਾਤਾ। ਠੀਕ ਹੈ, ਤਾਂ ਉਹ ਸੋਲਿਊਸ਼ਨ ਦਾ ਜਿਹੜਾ ਕਲਰ ਸੀ, ਮਤਲਬ ਉਹ ਪਰਪਲ ਕਲਰ ਹੋਏਗਾ ਜਾਂ ਡਾਰਕ ਪਿੰਕ ਕਲਰ ਹੋਏਗਾ, ਆਪਣੇ ਕੋਲ ਕਲਰ ਕਿਹੜਾ ਹੋਏਗਾ, ਡਾਰਕ ਪਿੰਕ। ਠੀਕ ਹੈ, ਹੁਣ ਇਸ ਤੋਂ ਬਾਅਦ ਅੱਗੇ ਕੀ ਹੋਇਆ, ਇਹਨਾਂ ਨੇ ਉਸ ਸੋਲਿਊਸ਼ਨ ਦੇ ਵਿੱਚੋਂ ਆਪਾਂ ਕੀ ਕਰਨਾ ਹੈ, 10 ml ਸੋਲਿਊਸ਼ਨ ਚੱਕਿਆ ਅਤੇ ਚੱਕ ਕੇ ਬੀਕਰ 'ਚ ਪਾ ਲਿਆ। ਹੁਣ ਉਸ 10 ml ਦੇ ਵਿੱਚ 90 ml ਆਪਾਂ ਆਪਦੇ ਕੋਲੋਂ ਵਾਟਰ ਪਾ ਕੇ ਫਿਰ ਕੰਪਲੀਟ 100 ml ਬਣਾ ਦਿੱਤਾ। ਠੀਕ ਹੈ, ਹੁਣ ਆਪਾਂ ਨੂੰ ਜਿਹੜਾ ਇਹ 100 ml ਹੈ ਉਹਦਾ ਵੀ ਜਿਹੜਾ ਕਲਰ ਹੈ, ਮਤਲਬ ਕੁਝ ਨਾ ਕੁਝ ਪਿੰਕ ਹੈ ਉਹਦੇ ਵਿੱਚ, ਕੁਝ ਨਾ ਕੁਝ ਪਿੰਕ ਹੈ। ਹੁਣ ਇਸ ਪਿੰਕ ਤੋਂ ਆਪਾਂ ਨੂੰ ਕੀ ਪਤਾ ਲੱਗ ਰਿਹਾ, ਕੁਝ ਨਾ ਕੁਝ ਜਿਹੜੇ ਪੋਟਾਸ਼ੀਅਮ ਪਰਮੈਂਗਨੇਟ ਦੇ ਪਾਰਟੀਕਲ ਅਜੇ ਵੀ ਆ ਗਏ ਨੇ। ਠੀਕ ਹੈ, ਤੇ ਉਸ ਤੋਂ ਬਾਅਦ ਉਹਨਾਂ ਨੇ ਲਿਖਿਆ, ਰਿਪੀਟ ਦਿਸ ਪ੍ਰੋਸੈਸ 5 to 6 times। ਇਸ ਪ੍ਰੋਸੈਸ ਨੂੰ 5 to 6 times ਰਿਪੀਟ ਕਰਨਾ ਹੈ। ਨੈਕਸਟ ਵਾਰੀ ਸੈਂਪਲ ਦੇ ਵਿੱਚ 10 ml ਪੁਰਾਣਾ ਸੋਲਿਊਸ਼ਨ ਪਲੱਸ 90 ml ਆਪਦੇ ਕੋਲੋਂ ਵਾਟਰ ਪਾ ਕੇ ਤੇ 100 ml ਆਪਣਾ ਸੋਲਿਊਸ਼ਨ ਬਣਾ ਦੇਣਾ। ਫਿਰ ਸੇਮ ਪ੍ਰੋਸੈਸ ਉਵੇਂ, ਤਾਂ ਤੁਸੀਂ ਵੇਖੋਗੇ ਜਿਹੜਾ ਕਲਰ ਹੈ ਉਹਦਾ ਹੌਲੀ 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 ਜਿਵੇਂ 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 ਆਪਾਂ ਪਾਣੀ ਮਿਕਸ ਕਰਦੇ ਜਾਵਾਂਗੇ ਫੇਡ ਹੁੰਦਾ ਜਾਏਗਾ, ਪਰ ਉਹਦੇ ਵਿੱਚ ਕੁਝ ਨਾ ਕੁਝ ਪਾਰਟੀਕਲ ਰਹਿ ਜਾਣਗੇ। ਤਾਂ ਉਹਦੇ ਤੋਂ ਆਪਾਂ ਨੂੰ ਕੀ ਪਤਾ ਲੱਗਦਾ, ਉਹਦਾ ਜਿਹੜਾ ਪਾਰਟੀਕਲ ਦਾ ਸਾਈਜ਼ ਹੈ ਬਹੁਤ ਥੋੜ੍ਹਾ ਹੈ, ਪਾਰਟੀਕਲ ਦਾ ਜਿਹੜਾ ਸਾਈਜ਼ ਹੈ ਬਹੁਤ ਛੋਟਾ ਹੈ, ਮਤਲਬ ਬਹੁਤ ਸਮਾਲ ਸਾਈਜ਼ ਪਾਰਟੀਕਲਸ ਨੇ ਜਿਹੜੇ ਸ਼ਾਇਦ ਆਪਾਂ ਨੇਕ ਡਾਈ ਨਾਲ ਵੀ ਨਹੀਂ ਵੇਖ ਸਕਦੇ। ਠੀਕ ਹੈ ਜੀ, ਇਸ ਤੋਂ ਬਾਅਦ ਥਰਡ ਇਹੀ ਸਲਾਈਡ ਦਾ ਜਿਹੜਾ ਕੰਟੈਂਟ ਸੀ ਉਹ ਪੰਜਾਬੀ ਵਿੱਚ ਹੈ, ਜੇਕਰ ਕਿਸੇ ਨੂੰ ਕੋਈ ਲੈਂਗੁਏਜ ਦੀ ਪ੍ਰੋਬਲਮ ਹੈ ਤਾਂ ਉਹ ਇਸ ਸਲਾਈਡ ਤੋਂ ਸਾਰਾ ਸਿਸਟਮ ਚੈੱਕ ਕਰ ਸਕਦਾ ਹੈ। ਉਸ ਤੋਂ ਬਾਅਦ ਹੈ ਕਿਸੇ ਵੀ ਪਾਰਟੀਕਲ ਦੇ ਜਿਹੜੇ ਮੈਟਰ ਦੇ ਪਾਰਟੀਕਲ ਹੁੰਦੇ ਨੇ ਉਹ ਕੰਟੀਨਿਊਸ ਮੋਸ਼ਨ ਦੇ ਵਿੱਚ ਹੁੰਦੇ ਨੇ। ਠੀਕ ਹੈ, ਇਸ ਚੀਜ਼ ਦਾ ਸਿੰਪਲ ਸਿੰਪਲ ਹਿਸਾਬ ਲਗਾਇਆ ਜਾ ਸਕਦਾ, ਮਤਲਬ ਮੰਨ ਲਓ ਆਪਾਂ ਕਿਤੇ ਵੀ ਆਪਣੇ ਕੋਲ ਆਪਣੇ ਕੋਲ ਕੋਈ ਵੀ ਮੈਟਰ ਹੈ, ਠੀਕ ਹੈ, ਮਤਲਬ ਮੰਨ ਲਓ ਕੋਈ ਆਪਣੇ ਕੋਲ ਅਗਰਬੱਤੀ ਹੈ, ਠੀਕ ਹੈ, ਜਾਂ ਕੋਈ ਵੀ ਆਪਣੇ ਜਦੋਂ ਕਿਚਨ ਦੇ ਵਿੱਚ ਕੋਈ ਵੀ ਫੂਡ ਬਣਦਾ, ਠੀਕ ਹੈ, ਉਸ ਫੂਡ ਦੀ ਜਿਹੜੀ ਸਮੈਲ ਹੈ ਉਹ ਆਪਣੇ ਤੱਕ ਪਹੁੰਚ ਜਾਂਦੀ ਹੈ, ਫੂਡ ਦੀ ਜਿਹੜੀ ਸਮੈਲ ਉਹ ਆਪਣੇ ਤੱਕ ਪਹੁੰਚ ਜਾਂਦੀ ਹੈ, ਜਾਂ ਕਿਸੇ ਵੀ ਹੋਰ ਚੀਜ਼ ਦੀ ਸਮੈਲ ਆਪਣੇ ਤੱਕ ਪਹੁੰਚ ਜਾਂਦੀ ਹੈ, ਇਹਦਾ ਮਤਲਬ ਕੀ ਹੁੰਦਾ ਹੈ, ਉਹਦੇ ਜਿਹੜੇ ਮੈਟਰ ਦੇ ਪਾਰਟੀਕਲਸ ਨੇ ਉਹ ਕੰਟੀਨਿਊਸ ਮੋਸ਼ਨ ਵਿੱਚ ਹੁੰਦੇ ਨੇ। ਅਤੇ ਜਿਹੜਾ ਉਹਨਾਂ ਦਾ ਮੋਸ਼ਨ ਹੁੰਦਾ ਉਹ ਰੈਂਡਮ ਮੋਸ਼ਨ ਹੁੰਦਾ, ਉਹ ਕੋਈ ਪਰਟੀਕੁਲਰ ਡਾਇਰੈਕਸ਼ਨ ਦੇ ਵਿੱਚ ਨਹੀਂ ਜਾਂਦੇ। ਠੀਕ ਹੈ, ਜਿਵੇਂ ਕਿਸੇ ਅਗਰਬੱਤੀ ਦੀ ਸਮੈਲ ਹੁੰਦੀ ਆਪਾਂ, ਜਾਂ ਕਿਸੇ ਨੇ ਕੋਈ ਪਰਫਿਊਮ ਜਾਂ ਕੋਈ ਡੀਓਡਰੈਂਟ ਹੁੰਦਾ ਤਾਂ ਉਹ ਉਹਦੀ ਜਿਹੜੀ ਸਮੈਲ ਹੈ ਉਹ ਆਪਣੇ ਤੱਕ ਪਹੁੰਚ ਜਾਂਦੀ ਹੈ। ਠੀਕ ਹੈ, ਤਾਂ ਉਹਦੇ ਤੋਂ ਆਪਾਂ ਨੂੰ ਕੀ ਪਤਾ ਲੱਗਦਾ ਹੈ, ਉਹਦੇ ਜਿਹੜੇ ਪਾਰਟੀਕਲ ਨੇ ਉਹ ਕੰਟੀਨਿਊਸਲੀ ਮੂਵ ਕਰਦੇ ਨੇ ਅਤੇ ਉਹ ਮੂਵ ਕਰਦੇ ਕਰਦੇ ਆਪਣੇ ਤੱਕ ਪਹੁੰਚ ਜਾਂਦੇ ਨੇ। ਠੀਕ ਹੈ ਜੀ, ਤਾਂ ਪਾਰਟੀਕਲ ਕਿਸੇ ਵੀ ਮੈਟਰ ਦੇ ਪਾਰਟੀਕਲ, ਚਾਹੇ ਉਹ ਸੋਲਿਡ ਹੋ ਚੋਣ, ਚਾਹੇ ਲਿਕੁਇਡ ਚੋਣ, ਚਾਹੇ ਗੈਸਿਸ ਚੋਣ, ਉਹ ਰੈਂਡਮ ਮੋਸ਼ਨ 'ਚ ਹੁੰਦੇ ਨੇ। ਠੀਕ ਹੈ ਜੀ।
ਤੇ ਉਸ ਤੋਂ ਬਾਅਦ ਜਿਹੜੇ ਪਾਰਟੀਕਲ ਦੇ ਮੈਟਰ ਨੇ ਉਹ ਮਤਲਬ ਮੈਟਰ ਦੇ ਜਿਹੜੇ ਪਾਰਟੀਕਲ ਨੇ ਉਹ ਇੱਕ ਦੂਜੇ ਨੂੰ ਅਟਰੈਕਟ ਕਰਦੇ ਨੇ, ਕਿਸੇ ਵੀ ਮੈਟਰ ਦੇ ਜਿਹੜੇ ਪਾਰਟੀਕਲ ਨੇ ਉਹ ਇੱਕ ਦੂਜੇ ਨੂੰ ਅਟਰੈਕਟ ਕਰਦੇ ਨੇ, ਠੀਕ ਹੈ। ਉਹਨੂੰ ਉਹ ਅਟਰੈਕਸ਼ਨ ਡਿਪੈਂਡ ਕਰਦੀਆਂ ਨੇ ਉਹਦੀ ਸਟੇਟ ਕਿਹੋ ਜਿਹੀ ਹੈ, ਮਤਲਬ ਉਹ ਜੇ ਸੋਲਿਡ ਹੋਵੇ ਤਾਂ ਉਹਦੇ ਵਿੱਚ ਜਿਹੜੀਆਂ ਅਟਰੈਕਸ਼ਨਸ ਨੇ ਉਹ ਕਾਫੀ ਜ਼ਿਆਦਾ ਹੁੰਦੀਆਂ ਨੇ, ਜੇ ਲਿਕੁਇਡ ਹੋਵੇ ਤਾਂ ਥੋੜ੍ਹੀਆਂ ਘੱਟ ਹੁੰਦੀਆਂ ਨੇ, ਗੈਸਿਸ ਹੋਣ ਤਾਂ ਉਹਨਾਂ ਵਿੱਚ ਮਤਲਬ ਸਭ ਤੋਂ ਘੱਟ ਹੁੰਦੀਆਂ ਨੇ, ਠੀਕ ਹੈ। ਜਦੋਂ ਆਪਾਂ ਸੋਲਿਡ ਗੈਸ ਅਤੇ ਲਿਕੁਇਡ ਦੀਆਂ ਪ੍ਰੋਪਰਟੀਜ਼ ਪੜ੍ਹਾਂਗੇ ਤਾਂ ਉਦੋਂ ਆ ਚੀਜ਼ ਡਿਸਕਸ ਕਰੀ ਜਾ ਸਕਦੀ ਹੈ, ਠੀਕ ਹੈ ਜੀ। ਤਾਂ ਅੱਜ ਆਪਾਂ ਕੀ ਕੁਝ ਪੜ੍ਹਿਆ ਉਹ ਥੋੜ੍ਹਾ ਡਿਸਕਸ ਥੋੜ੍ਹਾ ਉਹਦੀ ਰਿਵੀਜ਼ਨ ਕਰ ਲੈਂਦੇ ਹਾਂ। ਅੱਜ ਆਪਾਂ ਮਤਲਬ ਆਪਾਂ ਸਭ ਤੋਂ ਪਹਿਲਾਂ ਮੈਟਰ ਬਾਰੇ ਪੜ੍ਹਿਆ, ਠੀਕ ਹੈ। ਫਿਰ ਉਸ ਤੋਂ ਬਾਅਦ ਮੈਟਰ ਦੀ ਕਲਾਸੀਫਿਕੇਸ਼ਨ ਪਹਿਲਾਂ ਆਪਾਂ ਪੜ੍ਹੀ, ਐਨਸ਼ੀਅੰਟ ਕਲਾਸੀਫਿਕੇਸ਼ਨ, ਠੀਕ ਹੈ। ਐਨਸ਼ੀਅੰਟ ਕਲਾਸੀਫਿਕੇਸ਼ਨ ਤੋਂ ਬਾਅਦ ਔਨ ਦੀ ਬੇਸਿਸ ਆਫ ਫਿਜ਼ੀਕਲ ਸਟੇਟ, ਫਿਜ਼ੀਕਲ ਸਟੇਟ ਤੋਂ ਬਾਅਦ ਉਹਨਾਂ ਦੀ ਆਪਾਂ ਕੈਮੀਕਲ ਕੰਪੋਜੀਸ਼ਨ ਪੜ੍ਹੀ, ਠੀਕ ਹੈ। ਫਿਜ਼ੀਕਲ ਸਟੇਟ ਦੇ ਬੇਸ 'ਤੇ ਜਿਹੜਾ ਮੈਟਰ ਹੈ ਉਹ ਆਪਣੇ ਕੋਲ ਤਿੰਨ ਟਾਈਪ ਦਾ ਹੁੰਦਾ, ਸੋਲਿਡ ਲਿਕੁਇਡ ਅਤੇ ਗੈਸ। ਅਤੇ ਕੈਮੀਕਲ ਕੰਪੋਜੀਸ਼ਨ ਦੇ ਵਿੱਚ ਆਪਣੇ ਕੋਲ ਪਿਓਰ ਸਬਸਟਾਂਸ ਵੀ ਹੋ ਸਕਦਾ ਅਤੇ ਮਿਕਸਚਰ ਵੀ ਹੋ ਸਕਦੇ ਨੇ। ਅਤੇ ਮਿਕਸਚਰ ਆਪਣੇ ਕੋਲ ਫਿਰ ਅੱਗੇ ਦੋ ਟਾਈਪ ਦੇ ਹੁੰਦੇ ਸੀ, ਹੋਮੋਜੀਨੀਅਸ ਅਤੇ ਹੈਡਰੋਜੀਨੀਅਸ, ਠੀਕ ਹੈ। ਇਹ ਸੀ ਮੈਟਰ ਦੀ ਕਲਾਸੀਫਿਕੇਸ਼ਨ। ਮੈਟਰ ਦੀ ਕਲਾਸੀਫਿਕੇਸ਼ਨ ਤੋਂ ਬਾਅਦ ਆਪਾਂ ਪੜ੍ਹਿਆ ਸੀ ਮੈਟਰ ਦੀਆਂ ਫਿਜ਼ੀਕਲ ਪ੍ਰੋਪਰਟੀਜ਼, ਠੀਕ ਹੈ। ਤਾਂ ਮੈਟਰ ਸਭ ਤੋਂ ਪਹਿਲੀ ਪੜ੍ਹੀ ਸੀ ਟਿਨੀ ਪਾਰਟੀਕਲਸ ਤੋਂ ਬਣਿਆ ਹੁੰਦਾ, ਅਤੇ ਜਿਹੜਾ ਟਿਨੀਐਸਟ ਪਾਰਟੀਕਲ ਹੁੰਦਾ ਉਹਨੂੰ ਆਪਾਂ ਐਟਮ ਕਹਿ ਦਿੰਦੇ ਹਾਂ, ਜਿਹੜਾ ਸਭ ਤੋਂ ਛੋਟਾ ਪਾਰਟੀਕਲ ਹੁੰਦਾ ਉਹਨੂੰ ਆਪਾਂ ਐਟਮ ਕਹਿ ਦਿੰਦੇ ਹਾਂ, ਠੀਕ ਹੈ, ਜਿਹਨੂੰ ਆਪਾਂ ਅੱਗੇ ਫਰਦਰ ਡਿਵਾਈਡ ਨਹੀਂ ਕਰ ਸਕਦੇ, ਠੀਕ ਹੈ। ਉਸ ਤੋਂ ਬਾਅਦ ਆਪਾਂ ਪੜ੍ਹਿਆ ਸੀ ਜਿਹੜੇ ਪਾਰਟੀਕਲ ਮੈਟਰ ਬਣਾਉਂਦੇ ਨੇ, ਮੈਟਰ ਬਣਾਉਣ ਵਾਲੇ ਸਾਰੇ ਪਾਰਟੀਕਲ ਰੈਂਡਮ ਮੋਸ਼ਨ ਦੇ ਵਿੱਚ ਹੁੰਦੇ ਨੇ। ਉਸ ਤੋਂ ਬਾਅਦ ਆਪਾਂ ਪੜ੍ਹਿਆ ਸੀ ਮੈਟਰ ਦੇ ਵਿੱਚ ਜਿਹੜੇ ਮੈਟਰ ਦੇ ਪਾਰਟੀਕਲ ਹੁੰਦੇ ਨੇ ਉਹਨਾਂ ਵਿੱਚ ਸਪੇਸ ਹੁੰਦਾ ਹੈ, ਦੇਰ ਇਜ਼ ਸਪੇਸ ਬਿਟਵੀਨ ਦਾ ਪਾਰਟੀਕਲ ਆਫ ਮੈਟਰ, ਮੈਟਰ ਦੇ ਪਾਰਟੀਕਲ ਦੇ ਵਿੱਚ ਸਪੇਸ ਹੁੰਦਾ ਹੈ, ਠੀਕ ਹੈ। ਅਤੇ ਜਿਹੜੇ ਮੈਟਰ ਦੇ ਪਾਰਟੀਕਲਸ ਨੇ ਉਹ ਇੱਕ ਦੂਜੇ ਨੂੰ ਅਟਰੈਕਟ ਕਰਦੇ ਨੇ, ਦਾ ਪਾਰਟੀਕਲ ਆਫ ਮੈਟਰ ਅਟਰੈਕਟ ਈਚ ਅਦਰ, ਤਾਂ ਹਾਂਜੀ। ਅੱਜ ਦੇ ਜਿਹੜਾ ਆਪਾਂ ਲੈਕਚਰ ਸੀਗਾ ਅੱਜ ਸਿਰਫ ਆਪਾਂ ਮੈਟਰ ਅਤੇ ਉਹਦੀ ਕੈਮੀਕਲ ਅਤੇ ਫਿਜ਼ੀਕਲ ਮਤਲਬ ਕੰਪੋਜੀਸ਼ਨ ਕੈਮੀਕਲ ਕੰਪੋਜੀਸ਼ਨ ਅਤੇ ਉਹਦੇ ਪਾਰਟੀਕਲਸ ਬਾਰੇ ਸਿਰਫ ਇੰਨਾ ਕੁ ਪੜ੍ਹਨਾ ਸੀ, ਠੀਕ ਹੈ। ਤਾਂ ਪਲੀਜ਼ ਗਰੁੱਪ ਵਿੱਚ ਜਾਂ ਇੱਥੇ ਵੀਡੀਓ ਦੇ ਨੀਚੇ ਕਮੈਂਟ ਕਰਕੇ ਜ਼ਰੂਰ ਦੱਸਿਓ ਮਤਲਬ ਲੈਕਚਰ ਕਿਵੇਂ ਦਾ ਲੱਗਿਆ। ਇਸ ਤੋਂ ਬਾਅਦ ਡੇਲੀ ਜਿਹੜਾ ਆਪਾਂ ਮਤਲਬ ਇਸ ਬੈਚ ਨੂੰ ਅੱਗੇ ਕੰਟੀਨਿਊ ਕਰਾਂਗੇ ਅਤੇ ਇਹ ਪੇਪਰ ਤੱਕ ਕੰਟੀਨਿਊ ਚੱਲੇਗਾ, ਠੀਕ ਹੈ। ਇਹਦੇ ਵਿੱਚ ਤੁਹਾਨੂੰ ਮਤਲਬ ਸਾਰਾ ਨੋਟਸ ਮਟੀਰੀਅਲ ਟੈਸਟ ਟਾਈਮ ਟੂ ਟਾਈਮ ਹਰ ਇੱਕ ਚੀਜ਼ ਮਿਲੇਗੀ, ਬਸ ਤੁਸੀਂ ਕਨੈਕਟਿਡ ਰਹੋ ਜੇ। ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਲੈਕਚਰ ਕਿਵੇਂ ਦਾ ਰਿਹਾ ਅੱਜ ਦਾ। ਫਿਰ ਇਸ ਤੋਂ ਬਾਅਦ ਆਪਾਂ ਥੋੜ੍ਹੀ ਟਾਈਮਿੰਗ ਦੀ ਡਿਸਕਸ਼ਨ ਵੀ ਕਰਦੇ ਹਾਂ, ਮਤਲਬ ਜਿਹੜੀ ਟਾਈਮਿੰਗ ਜਿਵੇਂ ਤੁਹਾਨੂੰ ਸੂਟੇਬਲ ਲੱਗੇਗੀ ਮਤਲਬ ਆਪਾਂ ਉਵੇਂ ਮੈਨੇਜ ਕਰ ਲਾਂਗੇ। ਅਤੇ ਇਹਦੇ ਵਿੱਚ ਜਿਹੜੇ ਮਤਲਬ ਲੈਕਚਰ ਨੇ ਉਹ ਮਤਲਬ ਬੋਰਡ 'ਤੇ ਵੀ ਲਗਾਏ ਜਾ ਸਕਦੇ, ਮਤਲਬ ਆਪਾਂ ਵਾਈਟ ਬੋਰਡ ਦੀ ਵੀ ਆਪਣੇ ਕੋਲ ਅਵੇਲੇਬਿਲਿਟੀ ਹੈ, ਆਪਾਂ ਵਾਈਟ ਬੋਰਡ 'ਤੇ ਲੈਕਚਰ ਵੀ ਲਗਾ ਸਕਦੇ। ਅਤੇ ਇਹ ਫਸਟ ਸੀ ਤਾਂ ਮੈਂ ਸੋਚਿਆ ਥੋੜ੍ਹੀ ਇੰਟਰੋਡਕਟਰੀ ਵੀਡੀਓ ਹੋ ਜੇ, ਮਤਲਬ ਥੋੜ੍ਹਾ ਮੈਨੇਜ ਕਰਨਾ ਸੌਖਾ ਰਹਿੰਦਾ ਤਾਂ ਕਰਕੇ ਜੀ। ਪਲੀਜ਼
चलो अज वास्ते इन्ना ही। थैंक्स फॉर वॉचिंग। तो इस तो बाद जी अपनी डिस्कशन होगी वो आप ग्रुप च करते हैं, तो ग्रुप का लिंक अगर तो बाद मैं डिस्क्रिप्शन च पा देंगे, जो किसी नवा कोई बच्चा हो डायरेक्टली ग्रुप च अटैच हो सकता है। ठीक है जी, तो अज के बाद प्रियंका अरोड़ा जी धन्यवाद, थोड़ा भी लवली कंबोज जी थोड़ा भी गुड जी, गुड सर जी। तो देखो बच्चो बच्चों के सपोर्ट नाल ही चलना है, ठीक है। जो थोड़ा रिस्पोंस वधिया रहेगा तो क्लास कंटिन्यू रहेगी, थोड़े नाल इस गल का वादा है, ठीक है। डेली आप कुछ ना कुछ जरूर डिस्कस कराया करांगे, मतलब साइंस का कोई टॉपिक, ठीक है। एक बार आप बेसिक तो स्टार्ट करया है, बट आप लैके अगे पूरे एडवांस लेवल तक जाना है, ठीक है। मतलब चीज़ा बेसिक सी, तो इस चीज़ ना वेखो भी चीज़ा बेसिक जी सी ये तो सानू आउंदियां सी, मतलब आप इस लेवल नू मेंटेन करके अगे तक लैके जाना है, ठीक है। तो पेपर जो भी होना है आप पेपर तो पहला तैयारी करनी है, मतलब पेपर दे जो पेपर आता है तो उदों तो मतलब सारे ही जो पेपर आता उदो तो सारे ही पढ़ते हैं, आप पेपर तो पहला ही